जस टीवी देख रहे हो, मैं के पी सिंह टू द पॉइंट में सब का स्वागत करता। DSCMC दी चोणां दा बिगल वज चुकिया ते इस दे विचाले नोटिफिकेशन जिहड़ा जारी होया, उस नोटिफिकेशन दे विच्चों श्रोमणी अकाली दल नूं वड्डा झटका लग्गिया। श्रोमणी अकाली दल जिहड़ा कि बादल धड़े नाल संबंधित है, एक श्रोमणी अकाली दल दिल्ली भी है, इसलिए इहदे विच कन्फ्यूजन भी हो जाती है। पर श्रोमणी अकाली दल जिहड़ा बादल धड़े नाल संबंधित है, उहनां दा चोण निशाना बाल्टी वह नोटिफिकेशन दे विच लिखिया जांदा कि वह जब्त कर लिया जाता या रिजर्व रखा जाता, रिजर्व श्रेणी के बाहर कढ़िया जाता तो फ्रीज कर दिता जाता। यह नोटिफिकेशन के लिखा हुआ नोटिफिकेशन की कॉपी साढ़े कोल है जिहड़ी दिल्ली के जारी होंदी है। इस सब तो बाद श्रोमणी अकाली दल दिल्ली हाई कोर्ट का रुख करता तो उस अदालती फैसले के विचालों जिहड़ा चोण निशान बाल्टी है जिहड़ा वह दावा अकाली दल करता कि सानू वापस मिल गया है। तो की यह नोटिफिकेशन दोबारा जारी होगा? जिहड़े 6 धार्मिक दल है जिन्हों नाम दिता गया, पंथक सेवा दल, आम अकाली दल, जागो पंथ अकाली लहर, सिख सद्भावना दल, श्रोमणी अकाली दल दिल्ली, इस तो बाद की यह धार्मिक दल वजों मानता मिल सकती है? इस नोटिफिकेशन में नाम शामिल हो सकता है? सारे पेज फसे हुए हैं तो यही समझने की जरूरत है कि असल में मुद्दा है की है, इस सियासी रंगत देनी चाहिए कि नहीं देनी चाहिए, इस सियासत किन्नी है की है ये समझना पड़ेगा। गुरद्वारा चोण कमीशन का फैसला उस विचाले गुरद्वारा एक्ट की कहता जिहड़ा 1971 बनिया सीगा, उस तो बाद जिहड़ी अमेंडमेंट है 2010 का उनका जिक्र किया जा रहा, उस सारे सवाल होने लाजमी है। तो असं वड्डा सवाल यही पूछांगे DSCMC चोणां विच बादलों लई की वजह। HS फुलका सीनियर वकील ने ते वो इस केस दे विच वकील वजों पेश हो रहे ने, उन्होंने की किया जदों ये फैसला हुंदा? तो हमने केस की सुनवाई खत्म हुई है तो कोर्ट ने यह कहा कि जो ये बिल्कुल इलेक्शन के नेड़े आके 16 मार्च को जो ये लैटर इशू की इलेक्शन तो नोटिफिकेशन तो 2 हफ्ते पहला मिनिस्टर ने बी वो भी क्योंकि वो बहुत नज़दीक सी ता करके बी ये इलेक्शन के इन्ना नेड़े नहीं सुना चाहिए, जो इन्हों नोटिस पहला दिता सी 2016 दिता सी, 2016 के नोटिस तो मगरों इन्हों टाइम देना चाहिए सी, एक्शन टाइम से लेना चाहिए सी, ये सिर्फ इलेक्शन तो 2 हफ्ते पहला जिहड़ा कीता भी ये गलत कीता। तां इसलिए इस बारी ये चोणां दे विच वी इन्हां नूं बाल्टी का सिंबल दिता जाए तो ये चोणां वास्ते ते 18 मई नूं अगे केस लगाता वी अगे तो जो इन्हां नूं सिंबल देना जां इन्हां नूं पार्टी रिकग्नाइज करना जां नहीं करना अगले इलेक्शन वास्ते वी उहदा मुद्दा खुल्ला, वह बाद दे विच कोर्ट फैसला करूगी। जेकर वह भी इस गुरु तेग बहादुर साहब के दर से आके क्या होंगे उन्होंने भी तो फिर असं कह मजबूर हो जाना सी भी जो गुरु करूगा वह चंगा, पर क्योंकि वह सरकारी तख्तों ने झाड़ू ला रहे थे, असं गुरु के तख्त आके पोचा ला रहे थे, सानू विश्वास सीगा आखिरकार जित मेरे मालिक दे गुरु तेग बहादुर साहब के गुरु साहब के सच्चे तख्त की होनी आ, हार उन्होंने लोगों की होनी आ। मैनू कहण की लोड़ नहीं, मैं अज अपने सारे दुनिया भर च वसदे गुरु नानक नाम लेवा संगत के चरणों से हथ बन के एक बेनती कर लगा, साडा विश्वास देख लो कि गुरु प्रति। जिदन फतेह दिवस हो रहा असं उदन भी किया, जिदन 28 तरीक न अपने सिखा सन्मानित कर जेल कट गया उदन भी गुरु साहब की हाजरी च क्या सीगा चुनाव लड़ांगे ते गुरु की लंगर वाली बाल्टी ते ही लड़ांगे। वड्डा सवाल जिहड़ा इस डिबेट दे विच पुछा जाएगा, वड्डा सवाल असं यह पुछा कि DSCMC चोणां दा विवाद ना आगाज़ होण दा श्रोमणी अकाली दल लई मतलब है कि? इस सवाल ते बहस होगी, पैनल साडा मौजूद है, हुण तुहाडा तारुफ करा रहे फटाफट ते उस तो बाद ये चर्चा शुरू करांगे। बलवंत सिंह खेड़ा ये सोशलिस्ट पार्टी इंडिया दे नुमाइंदे है, तकरीबन 85 साल की इन्हां दी उम्र हो चुकी है, तो ये श्रोमणी अकाली दल के खिलाफ जिहड़ा 2 संविधान वाला मामला है उस नूं परस्यू करदे पे है तो ये लगातार इस लड़ाई दे विच लगे हुए है। श्रोमणी अकाली दल दे उत्ते इन्होंने केस पाया होया, इस तो अलावा माल्टा कांड जिहड़ा होया सीगा उसके बाबत इन्हां नूं जाणिया जांदा, इन्हां बारे जे मैं विस्तार से दसना शुरू करा तो बड़ा वक्त लग जाएगा। बलवंत सिंह खेड़ा हरां दी लंबी लड़ाई है। खेड़ा साहब बहुत स्वागत है सर तुहाडा। सत श्रीकाल जी। गुरचरण सिंह गरेवाल श्रोमणी गुरद्वारा प्रबंधक कमेटी के मैंबर है, श्रोमणी अकाली दल के नुमाइंदे है, तो गरेवाल साहब न धर्म से सियासत बारे चंगी तरह पता है, तो जो धर्म से सियासत के बारे सियासत सवाल करती है तो उदों गरेवाल साहब का होना लाजमी है, इस करके उन्होंने सद्या। गुरचरण सिंह गरेवाल थोड़ा बहुत स्वागत है सर। इंजीनियर मनविंदर सिंह ग्यासपुरा ये आम आदमी पार्टी के नुमाइंदे है पर इन्हों पंथक धारावान बारे बहुत कुछ पता, तो जो ये सारिया लड़ाइया लड़िया जा उस आम आदमी पार्टी दिल्ली सरकार के उत्ते बड़े सवाल चुके जा रहे हैं, उन्होंने सवालों के जवाब है मनविंदर सिंह ग्यासपुरा देन के, इसलिए उन्होंने सद्या। ग्यासपुरा जी बहुत स्वागत है सर तुहाडा।
मलविंदर सिंह माली पोलिटिकल कमेंटेटर तौर पर विचरते हैं, पर मलविंदर सिंह माली जिथे सिख चिंतक ते सिख हलकियां दे बारे चंगी तरह जानते हैं, सोशल मीडिया से बहुत कुछ लिखते रहते हैं, उत्ते ही ASCTC के जिहड़े लम्मा समा प्रधान रहे गुरचरण सिंह टोड़ा उन्होंने बड़े करीबी रहे हैं, तो इन्हों सिख सियासत बारे चंगी तरह पता, धर्म ते सियासत का अक्सर ही जिक्र करते रहते हैं, वो साडा फलसफा की कहिंदा ते सियासत इस वर्तदी किवें आ, मलविंदर सिंह माली तो समझने की कोशिश कर। माली साहब तुहाडा बहुत स्वागत है सर। मैनूं लगदा वी मैनूं अज दे दिन बहुत कुछ सिखण दा मौका मिलेगा सारे लोकां तों। जिहड़ी अपडेट मैं तुहाडे ते सुन रहा हां, क्योंकि मैं तां रस्ते विच सीगा, तुहाडा हुकम होया मैं रुकिया। अपडेट यही है कि बहुत सारिया अड़के श्रोमणी दिल्ली दिल्ली गुरद्वारा मैनेजमेंट कमेटी आ जी चोन जा रही है, जेडे उतो प्रबंधक ने इस समय मौजूदा जिन्हों ने सम्मानिया जिन्हों ने प्यार दिता जिन्होंने काम करके विखाया संगत ने उन्होंने अपने जिम्मे कह देंगे पलक से बिठाया उन्होंने राह बहुत व्डे रोड़े बड़े व्डे अड़के पैदा किए जा रहे हैं, पर थोड़े तो मैं सुनया धार्मिक पार्टी है सियासी पार्टी है कि अड़िका की है। देखो एक गल मैं तुहानू दस दिया, इत्थे चाहे कोई पार्टी खोल ते चाहे कोई साडी जिहड़ी अकाली दल दा कहिंदे आ इस गल नू उधार खो लैण ਉਹਨੂੰ ਰਜਿਸਟਰ ਨਾ ਕਰਨ, ਪਰ ਜਿਹੜਾ ਕਾਂਤੇ ਲਿਖਿਆ ਹੋਇਆ ਉਹਨੂੰ ਪੜ੍ਹਨ ਦੀ ਕੋਸ਼ਿਸ਼ ਕਰਨ। ਇਹਦੇ ਪਿੱਛੇ ਜਿਹੜੀ ਗੱਲ ਸੋਚਣ ਵਾਲੀ ਆ ਉਹ ਇਹ ਆ ਕਿ ਦਿੱਲੀ ਕਮੇਟੀ ਦਾ ਜਿਹੜਾ ਮੁੱਖ ਸੇਵਾਦਾਰ ਮਨਜਿੰਦਰ ਸਿੰਘ ਸਰਸਾ, ਜਿਹੜੇ ਉੱਤੇ ਹਮਲੇ ਹੋ ਰਹੇ ਆ, ਇਹ ਹਮਲਿਆਂ ਦਾ ਕਾਰਨ ਅੱਜ ਸਾਨੂੰ ਵਿਚਾਰਨਾ ਚਾਹੀਦਾ। ਹਮਲੇ ਇਸ ਕਰਕੇ ਹੋ ਰਹੇ ਆ ਕਿ ਉਸਨੇ ਸਭ ਤੋਂ ਵੱਡੀ ਚੁਣੌਤੀ ਦਿੱਲੀ ਤੱਕ ਨੂੰ ਦਿੱਤੀ ਆ। ਭਾਰਤੀ ਜਨਤਾ ਪਾਰਟੀ ਨੂੰ ਸਭ ਤੋਂ ਵੱਡੀ ਚੁਣੌਤੀ ਆ ਅੱਜ ਦਾ ਕਿਸਾਨ ਮੋਰਚਾ, ਉਸ ਕਿਸਾਨ ਮੋਰਚੇ ਦੀ ਸਭ ਤੋਂ। ਸਰ ਇੱਕ ਮਿੰਟ, ਗਰੇਵਾਲ ਸਾਹਿਬ ਮੈਂ ਸਰ ਤੁਹਾਡੀ ਪਾਰਟੀ ਦਾ ਜ਼ਿਕਰ ਨਹੀਂ ਕਰਦਾ ਸਰ, ਮੈਂ ਸਾਰੀਆਂ ਪਾਰਟੀਆਂ ਜ਼ਿਕਰ ਕਰਦਾ, ਜਿਹੜੀ ਵੀ ਪਾਰਟੀ 'ਚ ਕੋਈ ਸੰਕਟ ਖੜਾ ਹੁੰਦਾ ਉਹ ਪਾਰਟੀ ਕਹਿੰਦੀ ਹੈ ਕਿਸਾਨ ਮੋਰਚੇ ਦਾ ਸਾਥ ਦਿੱਤਾ ਸੀ ਇਸ ਕਰਕੇ ਹੋ ਗਿਆ। ਇਹ ਜਿਹੜਾ GNCTD ਬਿੱਲ ਹੈ ਦਿੱਲੀ ਦੇ ਵਿੱਚ ਹੋਇਆ ਪਾਸ ਹੋਇਆ, ਉਸ ਬਾਬਤ ਆਮ ਆਦਮੀ ਪਾਰਟੀ ਕਹਿੰਦੀ ਅਸੀਂ ਕਿਸਾਨ ਮੋਰਚਾ ਸਾਥ ਦਿੱਤਾ ਇਸ ਲਈ ਸਾਡੇ ਨਾਲ ਹੋ ਗਿਆ, ਤੁਸੀਂ ਵੀ ਇਹ ਕਹਿੰਦੇ ਹੋ ਸਰ। ਇਹ ਅੱਜ ਦਾ ਥੋੜ੍ਹੀ ਅੱਜ ਦਾ ਥੋੜ੍ਹੀ ਕੋਰਟ ਨੇ ਕਿਹਾ ਹੋਇਆ ਸਰ ਗਰੇਵਾਲ ਸਾਹਿਬ? ਗੱਲ ਤਾਂ ਸੁਣ ਲਓ ਜੀ, ਗੱਲ ਤਾਂ ਸੁਣ ਲਓ। ਬੋਲੋ ਬੋਲੋ ਆਦਮੀ ਦਾ ਦੋ ਹੱਥ ਬਾਤ ਕਰਾਂਗੇ। ਹਾਂ 2010 ਦੇ ਵਿੱਚ ਹੋਇਆ, ਉਦੋਂ ਬਾਅਦ ਦੋ ਚੋਣਾਂ ਹੋ ਗਈਆਂ। ਹਾਂ ਕਿੱਥੇ ਇਹਨਾਂ ਦਾ ਕਾਨੂੰਨ ਕਿੱਥੇ ਸੀ? ਇਹ ਤਾਂ ਸਭ ਸ਼ਰਾਰਤਾਂ ਹੋ ਰਹੀਆਂ ਨੇ ਜੀ। ਜਿਹੜੀ ਭਾਰਤੀ ਜਨਤਾ ਪਾਰਟੀ ਆ ਉਹ ਬਿਲਕੁਲ ਨਹੀਂ ਪਛ ਰਿਹਾ, ਉਹਨੂੰ ਇਹ ਚੈਲੰਜ ਪ੍ਰਵਾਨ ਨਹੀਂ ਹੋ ਰਿਹਾ, ਇਸ ਕਰਕੇ ਸਾਰਾ ਕੁਝ ਕੀਤਾ ਜਾ ਰਿਹਾ। ਠੀਕ ਹੈ ਸਰ, ਠੀਕ ਹੈ। ਅਜੇ ਤੱਕ ਸਮਝ ਹੀ ਨਹੀਂ ਪਾਏ ਕਿ ਜਿਹੜੀ ਪਾਰਟੀ ਹੈ ਉਹ ਧਾਰਮਿਕ ਪਾਰਟੀ ਹੈ ਜਾਂ ਰਾਜਨੀਤਿਕ ਪਾਰਟੀ ਹੈ। ਇਹ ਗੱਲ ਦਾ ਹਜੇ ਤੱਕ ਸ਼੍ਰੋਮਣੀ ਅਕਾਲੀ ਦਲ, ਦੇਖੋ ਜਦੋਂ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਹੋਈ ਤੇ ਜਦੋਂ ਅਕਾਲੀ ਦਲ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਤੇ ਅਕਾਲੀ ਦਲ ਬਣਿਆ ਤੇ ਉਸ ਤੋਂ ਬਾਅਦ ਅਕਾਲੀ ਦਲ ਨੇ ਮੇਰੀ ਬੈਟਰੀ ਥੋੜੀ ਜੀ ਹੈਗੀ ਆ ਪ੍ਰੋਬਲਮ, ਮੈਂ 2 ਮਿੰਟ ਲਵਾਂਗਾ। ਕੋਈ ਗੱਲ ਨਹੀਂ ਮੈਂ ਬ੍ਰੇਕ ਲੈ ਲੈਣਾ, ਤੁਸੀਂ ਆਪਦੀ ਬੈਟਰੀ ਦਰੁਸਤ ਕਰ ਲਓ, ਉਸ ਬ੍ਰੇਕ ਤੋਂ ਬਾਅਦ ਵਾਪਸ ਆ ਜਾਵਾਂਗੇ। ਬ੍ਰੇਕ ਤੋਂ ਬਾਅਦ ਵਾਪਸ ਆ ਕੇ ਸਾਰੇ ਸਵਾਲ ਹੋਣੇ ਲਾਜ਼ਮੀ ਹੈ। ਧਾਰਮਿਕ ਦਲ ਕਿਹਨੂੰ ਮੰਨਿਆ ਜਾਂਦਾ ਹੈ? ਧਾਰਮਿਕ ਦਲ ਦੇ ਪਿੱਛੇ ਅਸਲ ਵਿੱਚ ਜਿਹੜੀ ਕਿਹੜੀ ਸਿਆਸਤ ਹੈ ਜਿਹੜੀ ਛੁਪੀ ਹੋਈ ਹੈ, ਕਿਸ ਨੂੰ ਲੁਕੋਇਆ ਜਾ ਰਿਹਾ, ਕਿਹੜੀ ਸਿਆਸਤ ਹੈ ਜਿਹੜੀ ਉਹ ਸਾਹਮਣੇ ਆ ਕੇ ਖੜੀ ਹੋ ਗਈ ਹੈ? ਬਹੁਤ ਸਾਰੇ ਸਵਾਲ ਹੈ ਗੁਰਦੁਆਰਾ ਚੋਣਾਂ ਦੇ ਵਿਚਾਲੇ, ਇਸ ਸਿਆਸਤ ਦਾ ਰੋਲ ਕੀ ਹੈਗਾ, ਸਾਰਾ ਸਵਾਲ ਇਹੀ ਹੈ। DSCMC ਦੇ ਸਵਾਲ ਫਿਲਹਾਲ ਹੈ, ਇਸ ਤੋਂ ਬਾਅਦ SCPC ਤਾਂ ਨਹੀਂ ਉੱਠਣਗੇ, ਸਵਾਲ ਇਹ ਵੀ ਹੋਣਾ ਚਾਹੀਦਾ। ਵਾਪਸ ਆ ਰਹੇ DSP ਚੋਣਾਂ ਦਾ ਵਿਵਾਦ ਨਾਲ ਆਗਾਜ਼ ਹੁੰਦਾ ਸ਼੍ਰੋਮਣੀ ਅਕਾਲੀ ਦਲ ਲਈ ਮਤਲਬ ਹੈ ਕੀ ਹੈ? ਗਿਆਸਪੁਰਾ ਜੀ, ਤੁਹਾਡੇ ਤੋਂ ਸਵਾਲ ਇਹੀ ਉੱਠਿਆ ਸੀਗਾ ਕਿ ਤੁਹਾਡੇ ਮੋਢੇ ਰੱਖ ਕੇ ਬੰਦੂਕ ਚਲਾਈ ਜਾ ਰਹੀ ਹੈ। ਗੱਲ ਇੱਦਾਂ ਹੈ ਕਿ ਜਿਹੜੀ ਗੁਰਦੁਆਰਾ ਪ੍ਰਬੰਧ ਦੀ ਜਿਹੜੀ ਹੈਗੀ ਚੋਣ, ਇਹ ਚੋਣ ਪਿਓਰ
ਜਿਹੜੀ ਹੈਗੀ ਆ ਧਾਰਮਿਕ ਬੰਦਿਆਂ ਨੂੰ ਹੀ ਲੜਨੀ ਚਾਹੀਦੀ। ਰਾਜਨੀਤਿਕ ਪਾਰਟੀਆਂ ਇਨਵੋਲਵ ਹੋ ਜਾਂਦੀਆਂ ਨੇ, ਰਾਜਨੀਤਿਕ ਪਾਰਟੀਆਂ ਚਾਹੇ ਉਹ ਕੋਈ ਪਾਰਟੀ ਹੋਵੇ, ਤੂੰ ਆਪਣੇ ਨਿੱਜੀ ਮੁਫਾਦਾਂ ਦੇ ਲਈ, ਆਪਣੇ ਨਿੱਜੀ ਚੋਣ ਜਲਸਿਆਂ ਦੇ ਲਈ, ਆਪਣੇ ਨਿੱਜੀ ਘਰੇਲੂ ਪ੍ਰੋਗਰਾਮਾਂ ਦੇ ਲਈ ਉਹ ਗੁਰੂ ਦੀ ਖੁਲਕ ਦਾ ਨਜਾਇਜ਼ ਜਿਹੜਾ ਹੈਗਾ ਵਰਤੋਂ ਅਕਸਰ ਅਸੀਂ ਆਮ ਦੇਖਣ ਨੂੰ ਸੁਣਨ ਨੂੰ ਮਿਲਦੇ ਆ। ਇਹਦੀਆਂ ਜਿਹੜੀਆਂ ਇੱਕ ਨਹੀਂ ਉਦਾਹਰਨਾਂ, ਅਗਰ ਅੱਜ ਉਦਾਹਰਨਾਂ ਦੇਣੀਆਂ ਸ਼ੁਰੂ ਕਰੀਏ ਤਾਂ ਇਹ ਜਿਹੜੀ ਹੈਗੀ ਆ ਬਾਦਲ ਪਰਿਵਾਰ ਤੋਂ ਸ਼ੁਰੂ ਹੋ ਕੇ ਇੱਕ ਛੋਟ ਲੈਵਲ ਤੱਕ ਦੀ ਜਿਹੜੀ ਹੈਗੀ ਆ ਉਦਾਹਰਨ ਸਾਹਮਣੇ ਆ ਜਾਏਗੀ। ਔਰ ਅੱਜ ਜੇ ਅਗਰ ਅਕਾਲੀ ਦਲ ਬਾਦਲ ਇਹ ਚੀਜ਼ ਹੀ ਸਾਰਿਆਂ ਨੂੰ ਕਰ ਹੀ ਨਹੀਂ ਪਾਇਆ ਕਿ ਸਾਡੀ ਜਿਹੜੀ ਪਾਰਟੀ ਇੱਕ ਧਾਰਮਿਕ ਪਾਰਟੀ ਹੈ ਜਾਂ ਸੈਕੂਲਰ ਪਾਰਟੀ ਹੈ, ਦੇਖੋ ਇਹ ਗੱਲ ਕਲੀਅਰ ਹੋਣੀ ਚਾਹੀਦੀ ਆ। ਔਰ ਪੰਜਾਬ ਦੇ ਵਿੱਚ ਵੀ ਅਸੀਂ ਇਹੀ ਮੰਗ ਕਰਾਂਗੇ, ਪੰਜਾਬ ਦੇ ਵਿੱਚ ਵੀ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਆਮ ਆਦਮੀ ਪਾਰਟੀ ਕਹਿ ਰਹੀ ਹੈ, ਗਿਆਸਪੁਰਾ ਜੀ ਗਿਆਸਪੁਰਾ ਜੀ, ਇਹ ਆਮ ਆਦਮੀ ਪਾਰਟੀ ਕਹਿ ਰਹੀ ਹੈ ਜਾਂ ਆਮ ਆਦਮੀ ਪਾਰਟੀ ਦੇ ਪਿੱਛੇ ਕੋਈ ਹੋਰ ਬੋਲਦਾ ਪਿਆ? ਸਰ ਅਕਾਲੀ ਦਲ ਤਾਂ ਇਹ ਸਵਾਲ ਕਰਦਾ ਪਿਆ ਤੁਹਾਡੇ ਤੇ। ਆਮ ਆਦਮੀ ਪਾਰਟੀ ਇਹੀ ਗੱਲ ਕਹਿ ਰਹੀ ਹੈ ਕਿ ਸਾਡੇ ਸਾਡੀ ਤਾਂ ਇਹੀ ਧਾਰਨਾ ਹੈ ਕਿ ਜਿਹੜੀਆਂ ਗੁਰਦੁਆਰਾ ਚੋਣਾਂ ਹੋਣ, ਜਿਹੜਾ ਗੁਰਦੁਆਰਾ ਪ੍ਰਬੰਧ ਹੋਵੇ ਉਹ ਪ੍ਰਬੰਧ ਨਿਰੋਲ ਧਾਰਮਿਕ ਬੰਦਿਆਂ ਕੋਲ ਹੋਵੇ, ਉਹ ਰਾਜਨੀਤਿਕ ਬੰਦਿਆਂ ਦੇ ਕੋਲ ਨਾ ਹੋਵੇ। ਜਿਹੜਾ ਕੋਈ ਇਲੈਕਸ਼ਨ ਲੜੇਗਾ ਬੰਦੇ ਪੀਸੀ ਦੀ ਚੋਣ ਲੜਨ ਦੇ ਵਿੱਚ ਉਹ ਨਹੀਂ ਲੜਨਾ ਚਾਹੀਦਾ। ਜਿਵੇਂ ਲੁਧਿਆਣੇ ਦੇ ਵਿੱਚ ਹੀ ਗੱਲ ਹੈਗੀ ਆ ਕਿ ਬਲਵਿੰਦਰ ਬੈਂਸ ਉਹ MLA ਵੀ ਆ ਤੇ SGPC ਮੈਂਬਰ ਵੀ ਆ, ਜਿਹੜੀ ਗੱਲ ਆ ਇਹ ਖਤਰਨਾਕ ਰੁਝਾਨ ਹੈ। ਏਦਾਂ ਦਾ ਰੁਝਾਨ ਹੋਏਗਾ ਤੇ ਕਦੇ ਵੀ ਗੁਰਦੁਆਰਿਆਂ ਦਾ ਜਿਹੜਾ ਹੈਗਾ ਉਹ ਪ੍ਰਬੰਧ ਸਹੀ ਹੱਥਾਂ ਦੇ ਵਿੱਚ ਨਹੀਂ ਆ। ਗਿਆਸਪੁਰਾ ਜੀ ਗਿਆਸਪੁਰਾ ਜੀ ਬੈਂਸਪੁਰਾ ਤੁਹਾਨੂੰ ਹੁਣ ਇਸ ਲਈ ਯਾਦ ਆ ਰਿਹਾ ਕਿ ਤੁਸੀਂ ਉਹਨਾਂ ਨੂੰ ਛੱਡਤਾ, ਪਹਿਲਾਂ ਨਹੀਂ ਯਾਦ ਸੀ ਸਰ? ਨਹੀਂ ਪਹਿਲਾਂ ਦੀ ਗੱਲ ਨਹੀਂ, ਮੈਂ ਤਾਂ ਹੁਣ ਜਿਹੜਾ ਗੱਲ ਕਰ ਰਿਹਾ ਪਹਿਲਾਂ ਵੀ ਜਿਹੜੀ ਗੱਲ ਹੈ ਇਹ ਆਈਡੀਓਲੋਜੀ ਇਹੀ ਹੈ, ਛੱਡਣ ਦੀ ਗੱਲ ਨਹੀਂ ਹੈ। ਛੱਡਿਆ ਤਾਂ ਤਾਂ ਮੈਂ ਕਿਉਂਕਿ ਕਾਂਗਰਸ ਪਾਰਟੀ ਦੇ ਨਾਲ ਹੱਥ ਮਿਲਾ ਰਹੇ ਹਾਂ। ਚਲੋ ਠੀਕ ਠੀਕ ਹੈ ਸਰ, ਠੀਕ ਠੀਕ ਹੈ ਸਰ, ਠੀਕ ਹੈ। ਮਲਵਿੰਦਰ ਸਿੰਘ ਮਾਲੀ, ਮੈਂ ਆ ਰਿਹਾ ਖੇੜਾ ਸਾਹਿਬ ਤੁਹਾਡੇ ਕੋਲ ਆਊਂਗਾ। ਮਲਵਿੰਦਰ ਸਿੰਘ ਮਾਲੀ ਸਰ, ਤੁਹਾਨੂੰ ਇਸ ਪੂਰੇ ਵਿਵਾਦ ਵਿੱਚ ਲੱਗਦਾ ਕੀ ਅਸਲ ਵਿੱਚ ਹੋ ਕੀ ਰਿਹਾ ਇਹ? KP ਜੀ ਇਹਦੇ ਵਿੱਚ ਦੋ ਗੰਭੀਰ ਸਵਾਲ ਨੇ ਜੀ। ਪਹਿਲਾ ਸਵਾਲ ਹੈ ਸਿੱਖ ਸਿਧਾਂਤਾਂ ਦਾ, ਦੂਜਾ ਸਵਾਲ ਆ ਭਾਰਤ ਦੇ ਕਾਨੂੰਨ ਦਾ। ਇਲੈਕਸ਼ਨ ਕਮਿਸ਼ਨ ਦੇ ਵਿੱਚ ਲਗਾਤਾਰ ਬੜੇ ਸੁਧਾਰ ਹੋਏ ਨੇ। ਇਲੈਕਸ਼ਨ ਕਮਿਸ਼ਨ ਨੇ ਇੱਕ ਸਟੇਜ 'ਤੇ ਆ ਕੇ ਫੈਸਲਾ ਕੀਤਾ ਕਿ ਰਾਜਸੀ ਪਾਰਟੀਆਂ ਕਿਸੇ ਧਾਰਮਿਕ ਚੋਣ ਦੇ ਵਿੱਚ ਹਿੱਸਾ ਨਹੀਂ ਲੈ ਸਕਦੀਆਂ। ਉਹਦੀਆਂ ਆਪਣੀਆਂ ਐਪਲੀਕੇਸ਼ਨ ਆਈਆਂ, ਉਹ ਵੀ ਇਹਦੇ ਵਿੱਚ ਫਸੀਆਂ ਹੋਈਆਂ ਨੇ। ਦੂਜੀ ਗੱਲ, ਸ਼੍ਰੋਮਣੀ ਅਕਾਲੀ ਦਲ ਨੇ 1996 'ਚ ਆਪਣੇ ਆਪ ਨੂੰ ਪੰਜਾਬੀ ਪਾਰਟੀ ਡਿਕਲੇਅਰ ਕੀਤਾ ਤਾਂ ਕਿ ਜੋ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਨੇ ਉਹਨਾਂ ਦੇ ਅਨੁਸਾਰ ਇਹ ਉਹ ਸ਼ਰਤ ਪੂਰੀ ਕਰ ਸਕਣ। ਪਰ ਸਮੇਂ ਦਾ ਗੇੜ ਇਹ ਹੋਇਆ ਕਿ ਕੇਂਦਰ ਸਰਕਾਰ ਦੇ ਵਿੱਚ ਚਾਹੇ ਕਾਂਗਰਸ ਹੋਵੇ ਚਾਹੇ ਭਾਜਪਾ ਹੋਵੇ, ਉਹਨਾਂ ਦੇ ਇੰਟਰਸਟ ਹਮੇਸ਼ਾ ਹੀ ਇਹ ਰਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਿਹੋ ਜਿਹੇ ਵਿਚਾਰਾਂ ਵਾਲੀ ਧਿਰਾ ਜਿਹੜੀ ਉਹ ਕਾਰਜ ਹੋਣੀ ਚਾਹੀਦੀ ਆ। ਇਸ ਕਰਕੇ ਚੋਣਾਂ ਕਰਾਉਣੀਆਂ ਨੇ, ਲੇਟ ਕਰਾਉਣੀਆਂ ਨੇ, ਅੱਗੇ ਕਰਾਉਣੀਆਂ ਨੇ। ਤੇ ਦੂਜਾ, ਜਿਹੜੇ ਕਾਨੂੰਨ ਸਾਹਮਣੇ ਆ ਗਏ ਸੀ ਇਹਨਾਂ ਨੂੰ ਕਿੰਨੀ ਕੁ ਸਖਤੀ ਨਾਲ ਲਾਗੂ ਕਰਾਉਣਾ ਇਹ ਉਹਨਾਂ ਦੀ ਮਰਜ਼ੀ ਤੇ ਨਿਰਭਰ ਰਿਹਾ। ਜਿਹਦੇ ਕਰਕੇ ਸ਼੍ਰੋਮਣੀ ਅਕਾਲੀ ਦਲ ਜਦੋਂ ਚੋਣਾਂ ਹੁੰਦੀਆਂ ਸ਼੍ਰੋਮਣੀ ਕਮੇਟੀ ਦੀ ਉਦੋਂ ਧਾਰਮਿਕ ਜਥੇਬੰਦੀ ਬਣ ਜਾਂਦਾ ਸੀ ਤੇ ਜਦੋਂ ਸਿਆਸਤ ਹੁੰਦੀ ਸੀ ਉਦੋਂ ਸਿਆਸੀ ਪਾਰਟੀ ਬਣ ਜਾਂਦਾ ਸੀ। ਦੂਜਾ ਨੁਕਤਾ ਇਹ ਆ ਕਿ ਜਿਹੜਾ 1971 ਦਾ 73 ਦਾ ਦਿੱਲੀ ਗੁਰਦੁਆਰਾ ਕਮੇਟੀ ਦਾ ਐਕਟ ਆ ਉਹਦੇ ਵਿੱਚ ਇੱਕ ਵੱਡੀ ਘਾਟ ਸੀ ਜਿਹੜੀ ਉਦੋਂ ਟੌੜਾ ਸਾਹਿਬ ਉਹਨਾਂ ਨੇ ਰਲ ਕੇ ਦੂਰ ਕਰਾਈ ਸੀ ਕਿ ਸਿੱਖ ਦੀ ਪਰਿਭਾਸ਼ਾ ਕੀ ਹੋਣੀ ਚਾਹੀਦੀ ਆ। 1925 ਵਾਲੇ ਐਕਟ ਵਿੱਚ ਸਹਿਜਧਾਰੀ ਦੀ ਗੱਲ ਸੀ, ਪਤਿਤ ਸਿੱਖ ਦੀ ਵੀ ਗੱਲ ਸੀ, ਜਿਹਦੇ ਕਰਕੇ ਸਾਰਾ ਕੋਈ ਵੀ ਉਹਦੇ ਵਿੱਚ ਵੋਟ ਪਾ ਸਕਦਾ ਸੀ। ਜਦੋਂ ਸਿੱਖ ਸੰਸਥਾਵਾਂ ਦੇ ਵਿੱਚ ਸਿੱਖ ਵਿਦਿਆਰਥੀਆਂ ਨੂੰ ਰਿਜ਼ਰਵੇਸ਼ਨ ਦਾ ਸਵਾਲ ਆਇਆ, ਇਹ ਕੋਰਟ ਦੇ ਵਿੱਚ ਗਿਆ ਤਾਂ ਇਹ ਪ੍ਰਵਾਨਿਤ ਹੋਇਆ ਕਿ ਜਿਹੜਾ ਰੋਮਾਂ ਦੀ ਬੇਅਦਬੀ ਨਾ ਕਰਦਾ ਹੋਵੇ ਉਹ ਸਿੱਖ ਹੋ ਸਕਦਾ। ਸੋ ਹੁਣ ਦਿੱਲੀ ਗੁਰਦੁਆਰਾ ਕਮੇਟੀ ਦੇ ਵਿੱਚ ਚੋਣ ਦੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਉਹਨੇ ਜੋ ਮੁਲਕ ਦੇ ਕਾਨੂੰਨ ਨੇ ਜੋ ਬਣੇ ਹੋਏ ਨੇ ਉਹਨਾਂ ਅਨੁਸਾਰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਨਿਸ਼ਾਨੇ ਹੇਠਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਆਉਣੀ ਆਉਣਾ ਸੀ। ਠੀਕ ਠੀਕ ਆ। ਬਲਵੰਤ ਸਿੰਘ ਖੇੜਾ ਜੀ, ਤੁਹਾਡੀ ਬਹੁਤ ਲੰਬੀ ਲੜਾਈ ਹੈ ਸਰ, ਮੈਂ ਤੁਹਾਨੂੰ ਇਸ ਡਿਬੇਟ ਦੇ ਵਿੱਚ ਅਖੀਰ ਦੇ ਵਿੱਚ ਸ਼ਾਮਿਲ ਇਸ ਲਈ ਕਰ ਰਿਹਾ ਖੇੜਾ ਸਾਹਿਬ ਕਿਉਂਕਿ ਮੈਂ ਸਮਝਣਾ ਚਾਹੁੰਦਾ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ਼ ਇਹ ਕੇਸ ਕਿਉਂ ਪਾਏ ਹੋਏ ਆ, ਕਿਉਂਕਿ ਜਦੋਂ ਅੱਜ ਇਹ ਮੁੱਦਾ ਉੱਠਦਾ ਖੇੜਾ ਸਾਹਿਬ ਉਦੋਂ ਇਹ ਮੁੱਦਾ ਉੱਠਦਾ ਹੋਇਆ ਤੇ ਅਕਾਲੀ ਦਲ ਫਿਰ ਕਹਿੰਦਾ ਬਾਲਟੀ ਅਸੀਂ ਲਿਆ ਆਇਆ। ਬਲਵੰਤ ਸਿੰਘ ਜੀ, ਚਲੋ 26 ਜਨਵਰੀ 1950 ਤੋਂ ਭਾਰਤ ਸੈਕੂਲਰ ਦੇਸ਼ ਹੈ,
और 52 तो लैके हुण तक जिहड़ियां धार्मिक पार्टियां चाहे हिंदू मजहब आ मुस्लिम लीग आ अकाली दल आ साइयां दीआं पार्टियां इह गलत तौर ते चोणां लड़दियां आईआं। 89 ਵਿੱਚ ਇਲੈਕਸ਼ਨ ਕਮਿਸ਼ਨ ਨੇ ਭਾਰਤ ਦੀ 2500 ਪਾਰਟੀਆਂ ਨੂੰ ਕਿਹਾ ਵੀ ਹਲਫਨਾਮੇ ਦਿਓ ਅੱਗੇ ਤੋਂ ਅਸੀਂ ਸੈਕੂਲਰ ਹੋ ਗਏ ਆ। ਹੋਰ ਪਾਰਟੀਆਂ ਨੇ ਵੀ ਦਿੱਤੇ, ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਵੀ ਦਿੱਤਾ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਸੀ ਬਰਨਾਲਾ ਉਹਨੇ ਵੀ ਝੂਠੇ ਹਲਫਨਾਮੇ ਦੇ ਕੇ ਮਾਨਤਾ ਲੈ ਲਈ। ਉਹ ਸਾਰਾ ਰਿਕਾਰਡ ਸਾਡੇ ਸੋਸ਼ਲਿਸਟ ਪਾਰਟੀ ਦੇ ਵਰਕਰਾਂ ਨੂੰ ਇਲੈਕਸ਼ਨ ਕਮਿਸ਼ਨ 'ਚੋਂ ਵੀ ਮਿਲ ਗਿਆ, ਗੁਰਦੁਆਰਾ ਇਲੈਕਸ਼ਨ ਕਮਿਸ਼ਨ ਵਿੱਚੋਂ ਵੀ ਮਿਲ ਗਿਆ, ਡਾਇਰੈਕਟੋਰੇਟ ਗੁਰਦੁਆਰਾ ਇਲੈਕਸ਼ਨ ਦਿੱਲੀ ਤੋਂ ਵੀ ਮਿਲ ਗਿਆ ਅਤੇ ਪਤਾ ਲੱਗਾ ਇਹ ਤਾਂ ਫਰਾਡ ਲਗਾਤਾਰ ਕੀਤਾ ਜਾ ਰਿਹਾ, ਇਹ ਰੋਕਣਾ ਚਾਹੀਦਾ। ਉਦੋਂ ਤੋਂ ਹੀ ਅਸੀਂ ਇਸ ਮਾਮਲੇ ਨੂੰ ਹੱਥ ਵਿੱਚ ਲਾਇਆ। ਮਾਲੀ ਸਾਹਿਬ ਨੇ ਠੀਕ ਦੱਸਿਆ, ਅੱਜ ਸ਼੍ਰੋਮਣੀ ਅਕਾਲੀ ਦਲ ਸ਼ਾਨਦਾਰ ਇਤਿਹਾਸ ਵਾਲੇ ਔਰ ਕੁਰਬਾਨੀਆਂ ਵਾਲੇ ਜਿਹਦੇ ਵਿੱਚ ਕਰਤਾਰ ਸਿੰਘ ਝੱਬਰ, ਬਾਬਾ ਖੜਕ ਸਿੰਘ, ਮਾਸਟਰ ਤਾਰਾ ਸਿੰਘ, ਜਿਹੜੀ ਸਿਆਹੀ ਵੀ ਗੁਰਦੁਆਰਿਆਂ ਦੀ ਨਹੀਂ ਸੀ ਵਰਤਦੇ, ਇੰਨੇ ਇਮਾਨਦਾਰ ਲੋਕ ਹੁੰਦੇ ਸਨ ਸ਼੍ਰੋਮਣੀ ਅਕਾਲੀ ਦਲ ਦੇ। ਲੇਕਿਨ 1970 ਤੋਂ ਕਹਿ ਲਓ ਜਾਂ ਜਦੋਂ ਤੋਂ ਬਾਦਲ ਫੈਮਿਲੀ ਦਾ ਇੱਥੇ ਪ੍ਰਭਾਵ ਬਣਿਆ, ਇਹ ਹੁਣ ਇੱਕ ਪਰਿਵਾਰ ਦੀ ਪਾਰਟੀ ਬਣ ਕੇ ਰਹਿ ਗਈ ਹੈ ਔਰ ਇਹਦੇ ਖਿਲਾਫ ਅਸੀਂ ਫਰਾਡ ਫੋਰਜਰੀ ਦਾ ਕੇਸ ਜਿਹੜਾ ਕੀਤਾ ਆ ਉਹਦੇ 'ਤੇ ਇਹਨਾਂ ਨੂੰ ਸਮਨ ਪ੍ਰਕਾਸ਼ ਸਿੰਘ ਬਾਦਲ ਨੂੰ, ਸੁਖਵੀਰ ਸਿੰਘ ਬਾਦਲ ਨੂੰ, ਦਲਜੀਤ ਸਿੰਘ ਚੀਬੇ ਨੂੰ ਹੋਇਆ ਮਾਮਲਾ ਹਾਈਕੋਰਟ ਦਾ। ਇਹਨਾਂ ਦੀ ਮਾਨਤਾ ਖਤਮ ਕਰਨ ਬਾਰੇ ਵੀ 20-25 ਸਾਲ ਤੋਂ ਲੜਦੇ ਹਾਂ, ਮਾਮਲਾ ਦਿੱਲੀ ਹਾਈਕੋਰਟ 'ਚ 15 ਅਪ੍ਰੈਲ ਨੂੰ ਲੱਗਾ ਆ। ਤਾਂ ਮੈਂ ਸਮਝਦਾ ਵੀ ਇਹ ਪਾਰਟੀਆਂ ਲੋਕਾਂ ਨਾਲ, ਪੰਥ ਨਾਲ, ਆਪਣੇ ਵੋਟਰਾਂ ਨਾਲ ਵੀ, ਜਿਸ ਤਰ੍ਹਾਂ ਮਾਲੀ ਸਾਹਿਬ ਨੇ ਕਿਹਾ 1999 ਵਿੱਚ ਤਾਂ ਕਹਿ ਦਿੱਤਾ ਸੀ ਸੈਕੂਲਰ ਹੋ ਗਿਆ, ਇਹਨਾਂ ਦਾ ਰਿਕਾਰਡ ਦੱਸਦਾ ਮੇਰੇ ਕੋਲ ਆ, ਇਹਨਾਂ ਦਾ ਸੈਕਟਰੀ ਚਰਨਜੀਤ ਸਿੰਘ ਗਰੇਵਾਲ ਹੁਸ਼ਿਆਰਪੁਰ ਦੀ ਅਦਾਲਤ ਵਿੱਚ ਸਾਰਾ ਰਿਕਾਰਡ ਲੈ ਕੇ ਆਇਆ। ਮੈਂ ਕਾਰਵਾਈ ਰਜਿਸਟਰ ਦੇਖਿਆ ਤੇ ਜੱਜ ਵੀ ਹੈਰਾਨ, ਵਕੀਲ ਵੀ ਹੈਰਾਨ, ਮੈਂ ਵੀ ਹੈਰਾਨ। ਉਹਦੇ ਵਿੱਚ ਜੋ ਕੁਛ ਵੇਖਿਆ ਉਹ ਤੁਹਾਨੂੰ ਦੱਸਣ ਲੱਗੀ, ਅੱਜ ਦੀ ਬਹਿਸ ਮੁੱਕ ਜਾਏਗੀ। ਕਿਸੇ ਪਾਰਟੀ ਦਾ ਇੱਦਾਂ ਦਾ ਭਾਰਤ ਦੇ ਇਲੈਕਸ਼ਨ ਵਿੱਚ ਜਿਹੜੀ ਰਿਕੋਗਨਾਈਜ਼ਡ ਪਾਰਟੀ ਹੋਵੇ ਇਸ ਤਰੀਕੇ ਦਾ ਵੀ ਹੁੰਦਾ ਕਾਰਵਾਈ ਰਜਿਸਟਰ? ਖੇੜਾ ਸਾਹਿਬ, ਖੇੜਾ ਸਾਹਿਬ ਮਾਫ਼ ਕਰਨਾ ਤੁਹਾਨੂੰ ਮੈਂ ਰੋਕ ਰਿਹਾ ਵਿੱਚ। ਖੇੜਾ ਸਾਹਿਬ, ਸਰ ਸਵਾਲ ਇਹ ਉੱਠਦਾ ਪਿਆ ਕਿ ਸ਼੍ਰੋਮਣੀ ਅਕਾਲੀ ਦਲ ਜਿਹਦਾ ਐਡਾ ਵੱਡਾ ਇਤਿਹਾਸ ਹੈ ਤੁਸੀਂ ਵੀ ਗਿਣਾ ਰਹੇ ਹੋ, 100 ਸਾਲ ਪੁਰਾਣੀ ਪਾਰਟੀ ਹੈ ਸਰ, ਇਹ ਕਹਿ ਰਹੇ ਹੈ ਕਿ ਤੁਸੀਂ ਲੋਕ ਜਿਹੜੇ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ਼ ਉੱਠਦੇ ਪਏ ਹੋ, ਤੁਸੀਂ ਵਿਰੋਧੀ ਧਿਰਾਂ ਦੇ ਹੱਥਾਂ ਵਿੱਚ ਖੇਡਦੇ ਪਏ ਹੋ, ਖੇੜਾ ਸਾਹਿਬ ਇਹਦਾ ਜਵਾਬ ਕੀ ਦਿਓਗੇ ਸਰ? ਦੇਖੋ, ਅਸੀਂ ਗੁਰੂ ਨਾਨਕ ਦੇਵ ਜੀ ਦੇ ਪਾਸ਼ਿਕ ਹੈ, ਓੜਕ ਸੱਚ ਰਹੀ ਦਾ ਸਿਧਾਂਤ ਹੈ। ਸਾਡਾ ਜਿਹੜਾ ਮੁੱਦਾ ਉਠਾਇਆ ਜੱਗ ਜਾ ਰਿਹਾ ਦੁਨੀਆਂ ਦੇ ਵਿੱਚ ਸਾਰਿਆਂ ਦੇ, ਕਿਸੇ ਪਰਿਆ ਵਿੱਚ ਬਹਿ ਕੇ ਵਿਚਾਰ ਲਓ, ਰਿਕਾਰਡ ਵੇਖ ਲਓ, ਇਹ ਝੂਠੇ ਪਾਏ ਜਾਣਗੇ ਔਰ ਇਹਨਾਂ ਨੂੰ ਮਾਫ਼ੀ ਮੰਗਣੀ ਚਾਹੀਦੀ ਆ ਸਿੱਖ ਸੰਗਤ ਤੋਂ ਵੀ ਔਰ ਕਾਨੂੰਨ ਦੇ ਮੁਤਾਬਕ ਵੀ। ਇਹਨਾਂ ਨੇ 89 'ਚ ਤਾਂ ਫਰੋਡ ਕੀਤਾ ਹੀ ਆ। ਤਰਨ ਤਾਰਨੀ ਮਨਜੀਤ ਸਿੰਘ ਤਰਨ ਤਾਰਨੀ ਅਦਾਲਤ ਵਿੱਚ ਆ ਕੇ ਕਹਿ ਗਿਆ, ਕਹਿੰਦਾ ਅਸੀਂ ਬਾਦਲ ਸਾਹਿਬ ਨੇ ਸਾਨੂੰ ਕਿਹਾ ਭਾਈ ਤੁਸੀਂ ਦਸਤਖਤ ਕਰਕੇ ਭੇਜ ਦਿਓ, ਮੈਂ ਮਗਰੋਂ ਅਮੈਂਡਮੈਂਟ ਕਰਵਾ ਲਊਂਗਾ। ਲੇਕਿਨ 2008 ਤੱਕ ਇਹਨਾਂ ਨੇ ਆਪਣੇ ਵਿਧਾਨ 'ਚ ਤਬਦੀਲੀ ਨਹੀਂ ਕਰਾਈ। 2008 ਵਿੱਚ ਸੁਖਵੀਰ ਸਿੰਘ ਬਾਦਲ ਨੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਅੰਗਰੇਜ਼ੀ ਵੀ ਛਪਿਆ ਆ ਵਿਧਾਨ ਦਿੱਤਾ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦਾ ਪੰਜਾਬੀ ਵੀ ਛਪਿਆ ਆ, ਕਿਸੇ ਕੋਲ ਵਿਧਾਨ ਹੋਵੇ ਤਾਂ ਮੈਂ ਉਹਦਾ ਧੰਨਵਾਦੀ ਹੋਵਾਂਗਾ, ਉਹ ਕਰ ਦੇਣਾ ਚਾਹੀਦਾ। ਠੀਕ ਹੈ ਸਰ, ਬਹੁਤ ਬਹੁਤ ਵੱਡਾ ਪਾਰਟੀ, ਹਾਂਜੀ ਬਹੁਤ ਵੱਡਾ ਸਵਾਲ ਚੁੱਕਿਆ ਖੇੜਾ ਸਾਹਿਬ। ਮੈਂ ਵਾਪਸ ਆ ਰਿਹਾ ਸਰ, ਵਾਪਸ ਆ ਰਿਹਾ, ਮਾਫ਼ ਕਰਨਾ ਤੁਹਾਨੂੰ ਮੈਂ ਵਿੱਚ ਰੋਕ ਦਿੰਦਾ ਕਿਉਂਕਿ ਉਹਨਾਂ ਨੂੰ ਵਕਤ ਇਜਾਜ਼ਤ ਨਹੀਂ ਦਿੰਦਾ। ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਸ਼੍ਰੋਮਣੀ ਅਕਾਲੀ ਦਲ 'ਤੇ ਸਵਾਲ ਖੜ੍ਹੇ ਕਿਉਂ ਹੋ ਰਹੇ ਹੈ? ਸ਼੍ਰੋਮਣੀ ਅਕਾਲੀ ਦਲ ਅੱਗੇ ਚੈਲੰਜ ਕੀ ਹੈਗੇ? ਪੰਥ ਤੋਂ ਪੋਲਿਟਿਕਸ ਤੱਕ ਅਕਾਲੀ ਦਲ ਹੁਣ ਕਰੇਗਾ ਕੀ? ਕਿਉਂਕਿ ਇਹ ਮਸਲਾ ਸਿਰਫ ਇੱਥੋਂ ਤੱਕ ਸੀਮਤ ਨਹੀਂ ਹੈਗਾ ਕਿ ਤੁਸੀਂ ਚੋਣ ਨਿਸ਼ਾਨ ਦਾ ਮਸਲਾ ਖੜ੍ਹਾ ਕਰਕੇ ਉਸ ਤੋਂ ਬਾਅਦ ਚੁੱਪ ਕਰਕੇ ਬੈਠ ਜਾਓ। ਅਕਾਲੀ ਦਲ ਦੇ ਲਈ ਔਕੜਾਂ ਇਸ ਤੋਂ ਬਾਅਦ ਵੀ ਖੜ੍ਹੀਆਂ, 100 ਸਾਲ ਪੁਰਾਣੀ ਪਾਰਟੀ ਅੱਗੇ ਔਕੜਾਂ ਆ ਕਿਉਂ ਰਹੀਆਂ? ਵਾਪਸ ਆ ਕੇ ਸਵਾਲ ਹੋਵੇਗਾ ਜ਼ਰੂਰ। ਵੱਡਾ ਸਵਾਲ ਅਸੀਂ ਇਹ ਪੁੱਛਣਾ, DSM ਚੋਣਾਂ ਦਾ ਵਿਵਾਦ ਨਾਲ ਆਗਾਜ਼ ਹੁੰਦਾ, ਸ਼੍ਰੋਮਣੀ ਅਕਾਲੀ ਦਲ ਲਈ ਮਤਲਬ ਕੀ ਹੈ? ਗਰੇਵਾਲ ਸਾਹਿਬ, ਬਹੁਤ ਸਿੱਧੇ ਸਵਾਲ ਹੈ ਸਰ, ਛੋਟੇ ਛੋਟੇ।
एक तो मैं ये दसो सर तुहाडी पार्टी सैकुलर है गरेवाल साहब एक कल्ले कल्ला एक शब्द ना जवाब लो के बी जी अब मैं गल करनी चाहना है कि इहदे विच सब तो वड्डा सवाल जिहड़ा पैदा खेड़ा साहब ने लिया मैं पहली गल तो ये दस दया कि जिहड़ी पहला ग्यासपुरा साहब ने गल कीती सी उस गल का मैं समर्थक हाँ हमेशा समर्थक रहेगा रहूंगा कि राजनीतिक लोग जिहड़े आ उहनां नूं श्रोमणी अकाली दल की सॉरी श्रोमणी गुरद्वारा प्रबंधक कमेटी की चोण विच चोण नहीं लड़नी चाहिए। दूजी गल जे श्रोमणी किना गुरद्वारा प्रबंधक कमेटी दे विच आ गया तां उहदे लई कोई गुनाह नहीं हैगा बई उह अकाली हो गया तो गुनाह हो गया। हुण खेड़ा साहब की मैं गल करदा खेड़ा साहब नूं लब रब लंबी उम्र बख्शे क्योंकि बड़ी देर तो मेहनत कर रहे ने इन्हां दा पूरा जोर लगा भी कटहरे च खड़ा कर दिए ते मैं चाहूंगा कि इह आपदी उम्र दे अंदर अंदर ये सारे लीडर जिन्हां दे नाल है उन्हां नूं अंदर करा के यह आपकी प्राप्ति समझण ते देश दे वड्डे जिहड़े धिरां ने उन्हां तों पद्म भूषण लैण मैं चाहूंगा कि अपने जिउंदे जी इह गल करन क्योंकि कारण की क्योंकि इन्हां खेड़ा साहब दा बजुर्ग होण ते सत्कार करदा पर इन्हां दा जोर इस गल ते लगा कि किसे ना किसे ढंग नाल जिहड़ी सिखां दी सियासत आ अकाली दल नूं तोड़ो कमजोर करो श्रोमणी कमेटी नूं मारो गरेवाल साहब मैं पंजाबी तौर ते इह गल मैं मेरी उत्थे आ रहा हां बोलो देखो सिखां दी जिहड़ी सियासत आ चाहे ग्यासपुरा साहब बैठे ने चाहे माली साहब बैठे ने खेड़ा साहब नूं मैं समझदा नहीं गा कि उह इस गल नूं मन्नणगे जां नहीं मन्नणगे सिखां दी सियासत जिहड़ी आ धर्म ते राजनीति इकट्ठी आ अकाल तख्त साहब साडा साडी सेध दिंदा उथे दो निशान ने इस हिंदुस्तान दा संविधान की कहिंदा की नहीं कहिंदा पर मैं अकाली दल दी गल दसणी चाहुंदा ਤੁਸੀਂ ਸਾਰੇ ਜਾਣਦੇ ਹੋ ਅਕਾਲੀ ਦਲ ਦੀ ਜਿਹੜੀ ਬੁਨਿਆਦ ਆ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਹ ਸਿਰਜੀ ਗਈ ਆ ਸੋ ਇਸ ਕਰਕੇ ਅਸੀਂ ਧਰਮ ਤੋਂ ਵੱਖ ਨਹੀਂ ਹੋ ਸਕਦੇ ਗਰੇਵਾਲ ਸਾਹਿਬ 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 ਜਿਹੜੀ ਆ ਭਾਰੂਣੀ ਹੋਣੀ ਚਾਹੀਦੀ ਗਰੇਵਾਲ ਸਾਹਿਬ ਗਰੇਵਾਲ ਸਾਹਿਬ ਗਰੇਵਾਲ ਸਾਹਿਬ ਤੁਹਾਨੂੰ ਇਹ ਲੱਗਦਾ ਕਿ ਬਲਵੰਤ ਸਿੰਘ ਖੇੜਾ ਹਰੀ ਵਿਰੋਧੀ ਧਿਰਾਂ ਦੇ ਹੱਥਾਂ ਵਿੱਚ ਖੇਡਦੇ ਪਏ ਤੁਸੀਂ ਪਦਮ ਭੂਸ਼ਣ ਤੱਕ ਇਹਨਾਂ ਨੂੰ ਕਹਿਤਾ ਇਹਨਾਂ ਨੂੰ ਮਿਲਣਾ ਚਾਹੀਦਾ ਨਾਮ ਤਾਂ ਲਓ ਨਾ ਸਰ ਨਾਮ ਕਿਉਂ ਨੀ ਲੈਂਦੇ ਗਰੇਵਾਲ ਸਾਹਿਬ ਨਾਮ ਲਓ ਮੈਂ ਸਿੱਧੇ ਤੌਰ ਤੇ ਕਹਿ ਦੇਣਾ ਜੀ ਚਾਹੇ ਉਹ ਕਾਂਗਰਸ ਆ ਚਾਹੇ ਇਹ ਭਾਰਤੀ ਜਨਤਾ ਪਾਰਟੀ ਆ ਠੀਕ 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 ਜੇ ਅੱਜ ਚੈਲੰਜ ਹੋ ਰਿਹਾ ਦਿੱਲੀ ਕਮੇਟੀ ਨੂੰ ਗਰੇਵਾਲ ਸਾਹਿਬ ਕਾਂਗਰਸ ਤੁਸੀਂ ਹਮੇਸ਼ਾ ਕਹਿੰਦੇ ਹੋ ਕਾਂਗਰਸ ਤੁਹਾਡਾ ਵਿਰੋਧ ਕਰਦੀ ਹੈ ਤੇ ਸਰ ਬੀਜੇਪੀ ਨੇ ਹੁਣ ਵਿਰੋਧ ਕਰਨਾ ਸ਼ੁਰੂ ਕੀਤਾ ਜਾਂ ਪਹਿਲਾਂ ਤੋਂ ਸਿੱਖਾਂ ਦੇ ਵਿਰੋਧੀ ਆ ਉਹ ਦੇਖੋ ਜੀ ਬੁਨਿਆਦੀ ਤੌਰ ਤੇ ਭਾਰਤੀ ਜਨਤਾ ਪਾਰਟੀ ਬੁਨਿਆਦੀ ਤੌਰ ਤੇ ਹਾਂ ਬੁਨਿਆਦੀ ਤੌਰ ਤੇ ਉਹਦੇ ਜਿਹੜੇ ਜਿਹੜੇ ਉਹਦੇ ਫਾਰਮੂਲੇ ਨੇ ਉਹ ਸਿੱਖ ਵਿਰੋਧੀ ਰਹੇ ਆ ਤੇ ਜੀ ਗੱਠਜੋੜ ਆ ਹਿੰਦੁਸਤਾਨ ਦੇ ਅੰਦਰ ਗੱਠਜੋੜ ਦੀ ਰਾਜਨੀਤੀ ਇਸ ਕਰਕੇ ਸੀ ਰਹੇ ਜਦੋਂ ਸਿੱਧੇ ਤੌਰ ਤੇ ਹਮਲਾ ਸਾਨੂੰ ਦਿਖਾਈ ਦਿੱਤਾ ਅਸੀਂ ਪਾਸਿਓ ਗਰੇਵਾਲ ਸਾਹਿਬ ਤੁਸੀਂ ਇਹ ਮੰਨਦੇ ਹੋ ਕਿ ਸਿੱਖ ਵਿਰੋਧੀ ਪਾਰਟੀ ਦੇ ਨਾਲ ਤੁਸੀਂ ਇੰਨੀ ਦੇਰ ਸਾਂਝ ਨਿਭਾਈ ਦੇਖੋ ਜੀ ਇਹ ਗੱਲ ਮੁੱਕਰ ਨਹੀਂ ਸਕਦੇ ਚਲੋ ਠੀਕ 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 ਸਾਡੇ ਉਸ ਸਮੇਂ ਦੇ ਵਿੱਚ ਜਿਨ੍ਹਾਂ ਨੇ ਦਿੱਲੀ ਦੇ ਵਿੱਚ ਕਤਲੇਆਮ ਕੀਤਾ ਗਿਆਸਪੁਰਾ ਸਾਹਿਬ ਵੀ ਇਸ ਗੱਲ ਹੀ ਜਾਣੇ ਜਾਂਦੇ ਆ ਕਿ ਹੋਮ ਚਿਲਰ ਚ ਜਿਹੜਾ ਕਤਲੇਆਮ ਹੋਇਆ ਉਸ ਗੱਲ ਨੂੰ ਜਾਗਰ ਕੀਤਾ ਅਸੀਂ ਜਿੰਨੀ ਦੇਰ ਇਹਨਾਂ ਨਾਲ ਸ਼ਾਮਲ ਰਹੇ ਅਸੀਂ ਉਹ ਕੰਮ ਕਰਵਾਏ ਜਿਹੜੇ ਲੋਕ ਕਾਤਲ ਸੀ ਸਿੱਖਾਂ ਦੇ ਉਹਨਾਂ ਨੂੰ ਸਜ਼ਾਵਾਂ ਦਵਾਈਆਂ ਚਲੋ ਠੀਕ ਹੈ ਸਰ ਮਨਵਿੰਦਰ ਸਿੰਘ ਗਿਆਸਪੁਰਾ ਜੀ ਕਹਿੰਦੇ ਕਾਂਗਰਸ ਤੇ ਬੀਜੇਪੀ ਸਿੱਖਾਂ ਦੀ ਵਿਰੋਧੀ ਪਾਰਟੀਆਂ ਨੇ ਤੇ ਇਹਨਾਂ ਦਾ ਸਿੱਧਾ ਇਸ਼ਾਰਾ ਤੁਹਾਡੇ ਵੱਲ ਹੈ ਕਿ ਉਹਨਾਂ ਵਿਰੋਧੀ ਪਾਰਟੀਆਂ ਦੇ ਨਾਲ ਨਾਲ ਤੁਸੀਂ ਵੀ ਖੜੇ ਹੋ ਗਏ ਦੇਖੋ ਜੀ ਜਿਹੜੀ 9 ਮਾਸ ਦਾ ਰਿਸ਼ਤਾ ਅਕਾਲੀ ਦਲ ਦਾ ਰਿਹਾ ਇਹ ਗੱਲ ਸਾਰੇ ਜਾਣੇ ਜੱਗ ਜਾਹਰ ਹੈ ਔਰ ਅੱਜ ਜਿਹੜੇ SGPC ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਹਿਬਾਨ ਨੇ ਉਹ ਵੀ ਭਾਰਤੀ ਜਨਤਾ ਪਾਰਟੀ ਦੇ ਸਭ ਤੋਂ ਪਹਿਲਾਂ ਮੈਂਬਰ ਨੇ ਤੇ ਉਹ ਇਲੈਕਸ਼ਨ ਵੀ ਉਹਨਾਂ ਦੇ ਚੋਣ ਨਿਸ਼ਾਨ ਤੇ ਲੜੇ ਨੇ ਸ਼ਾਇਦ ਗਰੇਵਾਲ ਸਾਹਿਬ ਇਸ ਗੱਲ ਤੋਂ ਭੁੱਲਦੇ ਨੇ ਯਾਦ ਕਰਾ ਦਈਏ ਕਿਉਂਕਿ ਇਹ ਜਿਹੜੀਆਂ ਭਾਰਤੀ ਜਨਤਾ ਪਾਰਟੀ ਨੇ ਅਸੀਂ ਤਾਂ ਸ਼ੁਰੂ ਤੋਂ ਹੀ ਅੱਜ ਤੋਂ ਨਹੀਂ ਅਸੀਂ ਕਈ ਦਹਾਕਿਆਂ ਤੋਂ ਇਹ ਰੌਲਾ ਪਾਉਂਦੇ ਆ ਰਹੇ ਹਾਂ ਕਿ ਅਕਾਲੀ ਦਲ ਨੇ ਬੀਜੇਪੀ ਦੇ ਨਾਲ ਮਿਲ ਕੇ ਸਾਡੀਆਂ ਸਾਰੀਆਂ ਸੰਸਥਾਵਾਂ ਦੇ ਵਿੱਚ RSS ਦੀ ਘੁਸਪੈਠ ਕਰਵਾ ਦਿੱਤੀ ਹੈ ਹਰ ਜਗ੍ਹਾ ਦੇ ਉੱਤੇ RSS ਦੀ ਘੁਸਪੈਠ ਕਰਵਾਈ ਹੈ ਇਹਦਾ ਕਾਰਨ ਹੀ ਇਹ ਰਿਹਾ ਕਿ ਅਕਾਲੀ ਦਲ ਸ਼੍ਰੋਮਣੀ ਕਮੇਟੀ
ਦੀਆਂ ਚੋਣਾਂ ਵੀ ਲੜਦਾ ਰਿਹਾ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਲੜਦਾ ਰਿਹਾ ਤੇ ਨਾਲ ਨਾਲ ਰਾਜਨੀਤਿਕ ਚੋਣਾਂ ਵੀ ਲੜਦਾ ਰਿਹਾ, ਕਿਉਂਕਿ ਇਹ ਜਿਹੜੀਆਂ ਦੋਨੋਂ ਗਿਆਸਪੁਰਾ ਜੀ ਸਰ ਇਹ ਸਵਾਲ ਇਹ ਚੱਕਦੇ ਪਏ ਆ ਗਿਆਸਪੁਰਾ ਜੀ, ਆਪਾਂ ਰਿਪੀਟ ਕਰਦੇ ਪਏ ਚੀਜ਼ਾਂ ਗਿਆਸਪੁਰਾ ਜੀ, ਆਵਾਜ਼ ਆ ਰਹੀ ਹੈ ਸਰ? ਚਲੋ ਮੈਂ ਜੇ ਆਵਾਜ਼ ਤੁਹਾਡੇ ਕੋਲ ਨਹੀਂ ਆ ਰਹੀ ਮੈਂ ਵਾਪਸ ਆ ਜਾਊਂਗਾ। ਆਵਾਜ਼ ਆ ਰਹੀ ਹੈ ਗਿਆਸਪੁਰਾ ਜੀ? ਹਾਂਜੀ ਹਾਂਜੀ ਆ ਰਹੀ ਹੈ ਜੀ। ਗਿਆਸਪੁਰਾ ਜੀ ਸਵਾਲ ਬੜਾ, ਗਿਆਸਪੁਰਾ ਜੀ ਇੱਕ ਮਿੰਟ ਸਰ ਸੁਣ ਲਓ ਸਰ, ਆਪਾਂ ਸਰ ਸਵਾਲ ਕਰੀਏ ਸਰ, ਆਪਾਂ ਉਹੀ ਗੱਲ ਰਿਪੀਟ ਕਰਦੇ ਪਏ ਗਿਆਸਪੁਰਾ ਜੀ, ਸਵਾਲ ਬੜਾ ਸਧਾਰਨ ਹੈ। ਕਹਿੰਦੇ 2010 ਵਿੱਚ ਜੇ ਅਮੈਂਡਮੈਂਟ ਹੋਈ ਹੈ, ਪਹਿਲਾਂ ਤੁਸੀਂ ਸੁੱਤੇ ਪਏ ਸੀ, ਦੋ ਚੋਣਾਂ ਹੋ ਗਈਆਂ, ਤੁਹਾਡੀ ਪਾਰਟੀ ਜਦੋਂ ਸੱਤਾ ਦੇ ਵਿੱਚ ਆਉਂਦੀ ਹੈ ਉਦੋਂ ਤੁਸੀਂ ਇਹ ਰੋਲ ਕਿਉਂ ਨਹੀਂ ਨਿਭਾਇਆ? ਜਦੋਂ ਸਾਡੀ ਪਾਰਟੀ ਸੱਤਾ ਦੇ ਵਿੱਚ ਆਈ ਹੈ ਤੇ ਸਾਡੀ ਪਾਰਟੀ ਨੇ ਹੀ, ਜਦੋਂ ਆਮ ਆਦਮੀ ਪਾਰਟੀ ਨੇ ਹੀ ਇਹ ਹਲਫਨਾਮਾ ਦੇ ਕੇ ਇਹਨਾਂ ਦੀ ਜਿਹੜੀ ਹੈਗੀ ਆ ਮਾਨਤਾ ਰੱਦ ਕਰਾਈ ਹੈ। ਚਲੋ ਠੀਕ ਹੈ ਸਰ, ਮਾਲੀ ਸਾਹਿਬ ਆਮ ਆਦਮੀ ਪਾਰਟੀ ਦੀ ਮਾਨਤਾ ਰੱਦ ਕਰਾਈ ਹੈ। ਠੀਕ ਹੈ ਸਰ, ਮਾਲੀ ਸਾਹਿਬ ਥੋੜਾ ਜਿਹਾ ਆਪਾਂ ਟੈਕਨੀਕਲ ਵੀ ਗੱਲ ਕਰ ਲਈਏ। ਚੁੱਕੇ ਆ ਪਹਿਲਾਂ ਹੀ। ਠੀਕ ਹੈ ਸਰ, ਗਿਆਸਪੁਰਾ ਜੀ ਗਿਆਸਪੁਰਾ ਹੀ ਠੀਕ ਹੈ ਸਰ, ਠੀਕ ਹੈ ਵਾਪਸ ਆਊਂਗਾ। ਮਾਲੀ ਸਾਹਿਬ ਆਪਾਂ ਟੈਕਨੀਕਲ ਥੋੜੀ ਗੱਲ ਕਰ ਲਈਏ ਸਰ, ਹੁਣ ਨੋਟੀਫਿਕੇਸ਼ਨ ਦੁਬਾਰਾ ਜਾਰੀ ਹੋਊਗਾ ਜਾਂ ਸਿਰਫ ਇਹਦੇ ਵਿੱਚ ਪੇਚ ਹੈਗਾ ਕਿ ਬਾਲਟੀ ਮਿਲ ਗਈ ਹੈ, ਧਾਰਮਿਕ ਦਲ ਅਕਾਲੀ ਦਲ ਨੂੰ ਸਰ ਕਿਵੇਂ ਮੰਨਿਆ ਜਾਊਗਾ? ਦੇਖੋ ਜੀ, ਮੈਂ ਇਹਦੇ ਬਾਰੇ ਕਲੀਅਰ ਨਹੀਂ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਆ, ਜੇ ਕੋਈ ਸਿੱਖਾਂ ਦੀ ਧਾਰਮਿਕ ਪਾਰਟੀ ਆ ਉਹਨੂੰ ਵੀ ਆਪਣੇ ਫਰਜ਼ ਨਿਭਾਉਣ ਚ ਕੋਈ ਰੋਕ ਨਹੀਂ ਹੈ। ਉਹਨੂੰ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਆ ਜਿਹੜਾ, ਗੁਰਮਤ ਦਾ ਪ੍ਰਚਾਰ, ਮਨਮਤ ਦਾ ਪ੍ਰਹਾਰ, ਇਹ ਉਹਦਾ ਉਦੇਸ਼ ਆ। ਤੇ ਗੁਰੂ ਗ੍ਰੰਥ ਸਾਹਿਬ ਚ ਦਰਜ ਜੋ ਸੰਦੇਸ਼ ਆ ਉਦੋਂ ਉੱਚੀ ਸੁੱਚੀ ਰਾਜਨੀਤੀ ਕਿਹੜੀ ਆ? ਪਰ ਉਹਨੇ ਕਿਸੇ ਪਾਰਟੀ ਦਾ ਬੰਧੂਆ ਮਜ਼ਦੂਰ ਨਹੀਂ ਬਣਨਾ, ਗੁਲਾਮ ਨਹੀਂ ਬਣਨਾ, ਇਹ ਉਹਦਾ ਫਰਜ਼ ਆ, ਉਹ ਸਮਾਜ ਦੇ ਵਿੱਚ ਰੋਲ ਨਿਭਾਊਗੀ। ਦੂਜੀ ਗੱਲ, ਆਪਾਂ ਕਈ ਗੱਲਾਂ ਨੂੰ ਰਲ ਗੱਟ ਕਰ ਦਿੰਦੇ ਹਾਂ ਜੀ। ਹੁਣ ਜਦੋਂ ਖੇੜਾ ਸਾਹਿਬ ਨੇ ਇਹ ਕੇਸ ਸ਼ੁਰੂ ਕੀਤਾ ਉਦੋਂ ਕਿਹੜੀਆਂ ਪਾਰਟੀਆਂ ਸੀ, ਕਿਹਨੇ ਹੱਥ ਥੁੱਕੇ ਪੜਨਾ ਸੀ, ਕਿਹਨੇ ਇਨਾਮ ਦੇਣਾ ਸੀ? ਤੁਸੀਂ ਇੱਕ ਕਾਨੂੰਨੀ ਮਸਲਾ ਨਿਖਾਰ ਰਹੇ ਹੋ। ਜੇ ਤੁਹਾਨੂੰ ਅੱਜ ਤੱਕ ਉਸ ਕਾਨੂੰਨੀ ਮਸਲੇ ਤੋਂ ਛੋਟ ਮਿਲਦੀ ਰਹੀ ਆ, ਕਿਉਂ ਮਿਲਦੀ ਰਹੀ ਆ? ਸਾਰਿਆਂ ਨੂੰ ਪਤਾ, ਕਿਉਂਕਿ ਜਦੋਂ ਸੈਂਟਰ ਆ ਜਿਹੜਾ ਉਹ ਡਿਸਾਈਡ ਕਰਦਾ, ਖਾਸ ਕਰਕੇ ਪੰਜਾਬ ਦੀਆਂ ਚੋਣਾਂ ਵੀ ਕਦੋਂ ਹੋਣ ਨਾ ਹੋਣ, ਕਿਉਂਕਿ ਅਸੀਂ ਪੰਜਾਬ ਦੀ ਚੋਣ ਲਈ ਆਪਣੀ ਦਾੜੀ ਦਿੱਲੀ ਦੇ ਹੱਥ ਆਪ ਫੜਾਈ ਹੋਈ। ਮਾਲੀ ਸਾਹਿਬ ਥੋੜਾ ਐਡ ਆਨ ਕਰ ਲਓ ਮੈਨੂੰ। ਮਾਲੀ ਸਾਹਿਬ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਕਾਨੂੰਨੀ ਲੜਾਈ ਖੇੜਾ ਸਾਹਿਬ ਨੇ ਜਿਹੜੀ ਸ਼ੁਰੂ ਕੀਤੀ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਕੇਂਦਰ ਦੀਆਂ ਸਰਕਾਰਾਂ ਸਮੇਂ-ਸਮੇਂ ਦੀਆਂ ਬਚਾਉਂਦੀਆਂ ਰਹੀਆਂ, ਸ਼ੈਲਟਰ ਦਿੰਦੀਆਂ ਰਹੀਆਂ, ਚਾਹੇ ਉਹ ਕਾਂਗਰਸ ਹੈ ਚਾਹੇ ਉਹ ਬੀਜੇਪੀ ਹੈ? ਬਿਲਕੁਲ ਦਿੰਦੀਆਂ ਰਹੀਆਂ ਜੀ। ਤੁਸੀਂ ਕਾਂਗਰਸ ਆ ਜਿਹੜੀ, ਕਾਂਗਰਸ ਨੇ ਕਦੇ ਵੀ ਇਸ ਗੱਲ ਦਾ ਵਿਰੋਧ ਨਹੀਂ ਕੀਤਾ। ਜਦੋਂ ਕਾਂਗਰਸ ਮਾੜੀ ਜਿਹੀ ਕੋਈ ਗੱਲ ਕਰਦੀ ਸੀ ਉਹਦੀ ਇਹ ਸੀ ਵੀ ਇਹ ਪਾਰਟੀ ਸਿੱਖ ਦੇ ਮਾਮਲਿਆਂ 'ਚ ਦਾਖਲ ਦੇ ਰਹੀ ਆ। ਇੱਕ ਅਧਿਕਾਰ ਬਾਦਲ ਲਾਲ ਨੇ ਮੰਨ ਕੇ ਆਪਦਾ ਇਹ ਤੇ ਕਬਜ਼ਾ ਰੱਖਿਆ ਹੋਇਆ ਸੀ। ਹੁਣ ਜਦੋਂ ਇਹ ਨਵੀਂ ਗੱਲ ਆ ਗਈ, ਜੇ ਕੋਈ ਫਰਕ ਨਹੀਂ ਤਾਂ ਅਕਾਲੀ ਦਲ ਵਾਰ ਵਾਰ ਸੋਧਾ ਕਿਉਂ ਕਰਦਾ ਜੀ ਆਪਣੇ ਸੰਵਿਧਾਨ 'ਚ? ਅਕਾਲੀ ਦਲ ਨੇ ਖੁਦ ਜਦੋਂ ਸਹਿਜਧਾਰੀ ਦਾ ਮਸਲਾ ਆ, ਬੱਚਿਆਂ ਦਾ ਮਸਲਾ ਆ, ਆਪ ਲੋਕ ਸਭਾ 'ਚ ਸੋਧ ਕਰਵਾਈ ਕਿ ਪੰਜਾਬ ਦੇ ਵਿੱਚ ਵੀ ਕੋਈ ਪਤਿਤ ਸਿੱਖ, ਸਹਿਜਧਾਰੀ ਸਿੱਖ ਰੋਮਾਂ ਦੀ ਬੇਅਦਬੀ ਕਰਨ ਵਾਲਾ ਸ਼੍ਰੋਮਣੀ ਕਮੇਟੀ 'ਚ ਹਿੱਸਾ ਨਹੀਂ ਲੈ ਸਕੂ। ਸੋ ਇਸ ਕਰਕੇ ਇਹ ਲਗਾਤਾਰ ਕਾਨੂੰਨ ਤੋਂ ਬਚਣ ਲਈ ਇਹ ਕਿਵੇਂ ਨਾ ਕਿਵੇਂ ਆਪਣੀਆਂ ਬਚਾਅ ਕਰਦੇ ਰਹੇ, ਤਬਦੀਲੀਆਂ ਕਰਦੇ ਰਹੇ। ਹੁਣ ਜਦੋਂ ਗੱਲ ਕਲਿੰਚ ਹੋਣ ਲੱਗੀ ਆ, ਜਿਹਦੇ ਵਿੱਚ ਉਹ ਆ ਵੀ ਸਿੱਖ ਸੰਸਥਾਵਾਂ ਕਿਸੇ ਵੀ ਧਾਰਮਿਕ ਸੰਸਥਾਵਾਂ ਤੋਂ ਕਿਸੇ ਵੀ ਸਿਆਸੀ ਪਾਰਟੀ ਦਾ ਗੱਲਬਾਤ ਜਿਹੜਾ ਉਹ ਚੱਕਿਆ ਜਾਣਾ ਚਾਹੀਦਾ। ਜਿਹੜੀਆਂ ਗੱਲਾਂ ਗਰਿਆਲ ਸਾਹਿਬ ਕਹਿੰਦੇ ਆ, ਠੀਕ ਆ ਲੋਕਾਂ ਦੇ ਪ੍ਰਚਾਰ ਲਈ ਤਾਂ ਠੀਕ ਆ, ਪਰ ਕਾਨੂੰਨ ਦੇ ਸਾਹਮਣੇ ਨਹੀਂ ਖੜਨਗੀਆਂ। ਅਸੀਂ ਸਿੱਖਾਂ ਦੀ, ਸਾਡਾ ਆਹ ਸਾਹ ਜੀ, ਅਸੀਂ ਆਹ ਬਣਿਆ ਜੀ। ਜੇ ਤੁਹਾਡਾ ਆਹ ਬਣਿਆ ਸੀ ਫਿਰ 1996 ਵਿੱਚ ਪੰਜਾਬੀ ਪਾਰਟੀ ਕਿਉਂ ਬਣਾਈ ਜੀ? ਠੀਕ ਹੈ ਸਰ, ਫਿਰ ਸੰਵਿਧਾਨ 'ਚ ਸੋਧਾਂ ਕਿਉਂ ਕੀਤੀਆਂ? ਠੀਕ ਹੈ, ਇਹ ਬਹੁਤ ਮਹੱਤਵਪੂਰਨ ਸਵਾਲ। ਝੋਲਾ ਪਾਉਣ ਦੀ ਥਾਂ ਅਸਲੀ ਗੱਲ ਸਾਨੂੰ ਕਲੀਅਰ ਕਰਨੀ ਚਾਹੀਦੀ ਹੈ। ਠੀਕ ਹੈ, ਬਲਵੰਤ ਸਿੰਘ ਖੇੜਾ ਜੀ, ਸਰ ਤੁਹਾਨੂੰ ਦੁੱਖ ਵੀ ਹੁੰਦਾ ਹੋਊਗਾ ਜੋ ਤੁਹਾਡੇ 'ਤੇ ਸਵਾਲ ਚੁੱਕੇ ਜਾਂਦੇ ਆ, ਇਸ ਦੁੱਖਾਂ ਦੇ ਵਿਚਾਲੇ ਜੇ ਅਫਸੋਸ ਹੁੰਦਾ ਸਰ ਤੇ ਤੁਸੀਂ ਕੀ ਕਹਿਣਾ ਚਾਹੋਗੇ? ਉਹ ਤਾਂ ਕਹਿੰਦੇ ਆ ਵੀ ਤੁਹਾਡੀ ਉਮਰ ਲੰਬੀ ਹੋਵੇ, ਤੁਹਾਨੂੰ ਪਦਮ ਭੂਸ਼ਣ ਮਿਲੇ, ਤੁਸੀਂ ਵਿਰੋਧੀ ਧਿਰਾਂ ਦੇ ਹੱਥਾਂ ਵਿੱਚ ਖੇਡਦੇ ਪਏ ਹੋ ਖੇੜਾ ਸਾਹਿਬ, ਇਹ ਸਰ ਇਹ ਸਵਾਲ ਕਿਉਂ ਚੁੱਕੇ ਜਾ ਰਹੇ ਆ? ਇਹਨਾਂ ਸਵਾਲਾਂ ਦਾ ਕੀ ਜਵਾਬ ਦਿਓਗੇ ਤੁਸੀਂ? ਮੈਂ ਤਾਂ ਗਰੇਵਾਲ ਸਾਹਿਬ ਨੂੰ ਕਹਾਂਗਾ ਕਿ ਸੋਸ਼ਲਿਸਟ ਪਾਰਟੀ, ਸਮਾਜਵਾਦੀ ਲਹਿਰ, ਇਦਾਂ ਦੇ ਝੋਲੀ ਚੁੱਕਾਂ ਵਾਲੇ ਜਿਹੜੇ ਪਦਮ ਭੂਸ਼ਣ ਤੇ ਲੈਣ ਦਾ ਰਿਵਾਜ ਅਕਾਲੀਆਂ ਵਿੱਚ ਬਾਦਲ ਸਾਹਿਬ ਨੇ ਵੀ ਲਿਆ, ਢੀਂਡਸਾ ਸਾਹਿਬ ਨੇ ਵੀ ਲਿਆ, ਹੋਰ ਕਿਹਨੂੰ ਕਿਹਨੂੰ ਇਹ ਦਵਾਇਆ ਇਹਨਾਂ ਨੂੰ ਜਿਹੜਾ ਸ਼ਾਬਾਸ਼ ਅਸੀਂ, ਜੇ ਮੈਨੂੰ ਮਿਲਿਆ ਤਾਂ ਮੈਂ ਗਰੇਵਾਲ ਸਾਹਿਬ ਨੂੰ ਦੇ ਦਊਂਗਾ, ਅਸੀਂ ਇਹਨਾਂ ਦੇ ਇੱਛੁਕ ਨਹੀਂ ਹੈ। ਦੂਜੀ ਗੱਲ ਇਹ, ਜਿਹੜਾ ਜਵਾਬ ਦੇਣਾ ਚਾਹੀਦਾ ਸੀ ਆਪਣੇ ਗਰੇਵਾਲ ਸਾਹਿਬ ਨੂੰ, ਭਾਈ ਭਾਰਤ ਦੀਆਂ ਸਾਰੀਆਂ ਪਾਰਟੀਆਂ ਨੇ, 500 2500 ਪਾਰਟੀਆਂ ਨੇ,
ਵਿੱਚ ਤੁਹਾਡੇ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਬਰਨਾਲਾ ਦੋਨਾਂ ਨੇ ਲਿਖ ਕੇ ਦਿੱਤਾ 89 ਚ ਔਰ ਜਿੱਦਾਂ ਕਹਿੰਦੇ ਹੈਗੇ ਮੋਹਾਲੀ ਹੋਣੀ 95 ਵਿੱਚ ਮੋਗਾ ਕਾਨਫਰੰਸ ਅਸੀਂ ਪੰਜਾਬੀਆਂ ਦੀ ਪਾਰਟੀ ਬਣ ਵੀ ਤੁਸੀਂ ਜੋ ਅੰਦਰੋਂ ਕੀਤਾ ਬਾਹਰੋਂ ਕੀ 1974 ਦਾ ਜਿਹੜਾ ਅਜਮੇਰ ਸਿੰਘ ਦਾ ਗਿਆਨੀ ਦਾ ਛਪਿਆ ਹੈ ਪੰਜਾਬੀ ਵਿੱਚ ਗੁਰਮੁਖੀ ਵਿੱਚ ਮੇਰੇ ਕੋਲ ਹੈਗਾ ਗਿਆ ਤੁਹਾਡੇ ਗਰੇਵਾਲ ਸਾਹਿਬ ਤੁਹਾਡੇ ਕੋਲ ਹੈ ਨਹੀਂ ਤਾਂ ਮੇਰੇ ਕੋਲ ਵਿਧਾਨ ਲਿਆ ਲਿਓ ਸ਼੍ਰੋਮਣੀ ਅਕਾਲੀ ਦਲ ਦਾ ਔਰ ਹੁਣ ਜਿਹੜਾ 2021 ਚ ਆਪਣੇ ਪ੍ਰਧਾਨ ਅਕਾਲੀ ਦਲ ਦਾ ਵਿਧਾਨ ਪੰਜਾਬੀ ਵਿਚ ਹੈ ਨੀ ਕਿਤੇ ਵੀ ਠੀਕ ਤੇ ਉਹ ਜਿਹੜਾ ਅੰਗਰੇਜ਼ੀ ਵਿਚ ਭੇਜਿਆ ਆ ਉਹ ਦੇਖ ਲੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਵੈਬਸਾਈਟ ਤੇ ਉਹਦੇ ਵਿਚ ਤੁਸੀਂ ਕੀ ਕਹਿੰਦੇ ਆ ਕਰਦੇ ਕੀ ਇੱਕ ਸਿੱਖ ਦੀ ਕਰਨੀ ਤਾਂ ਕਹਿਣੀ ਵਿਚ ਇੰਨਾ ਫਰਕ ਹੋਵੇ ਮੈਂ ਤਾਂ ਇਹਨਾਂ ਨੂੰ ਅਕਾਲੀ ਕੀ ਸਿੱਖ ਵੀ ਨਹੀਂ ਸਮਝਦਾ ਇਹਨਾਂ ਦੇ ਕਿਰਦਾਰ ਕਰਕੇ ਇਹਨਾਂ ਨੇ ਦੁਨੀਆ ਭਰ ਵਿੱਚ ਮੈਂ ਵੀ ਮਾਲਟਾ ਟ੍ਰੈਜਡੀ ਵਿੱਚ ਘੁੰਮਿਆ ਹੈਗਾ ਇਹਨਾਂ ਗੱਲਾਂ ਦਾ ਜਵਾਬ ਇਹਨਾਂ ਕੋਲ ਹੈ ਨਹੀਂ ਠੀਕ ਠੀਕ ਔਰ ਕਿਸੇ ਬਹਿਸ ਤੁਸੀਂ ਅੱਛਾ ਕੀਤਾ ਬਹਿਸ ਕਰਵਾਈ ਆ ਇਹ ਨਕਾਰਾ ਹੋਣਾ ਚਾਹੀਦਾ ਕੇ ਪੀ ਸਿੰਘ ਜੀ ਦੁਬਾਰਾ ਬੁਲਾ ਲਓ ਪ੍ਰਕਾਸ਼ ਸਿੰਘ ਬਾਦਲ ਨੂੰ ਬੁਲਾ ਲਓ ਉਹਦੀ ਲੰਬੀ ਉਮਰ ਹੋਵੇ ਤੇ ਜੋ ਮੈਂ ਕਹਿੰਦਾ ਉਹਦੇ ਬੇਸ ਤੇ ਅੱਧਾ ਪਰਸੈਂਟ ਵੀ ਝੂਠ ਹੋਵੇ ਸਜ਼ਾ ਭੁਗਤਣ ਨੂੰ ਤਿਆਰ ਆ ਠੀਕ ਠੀਕ ਝੂਠੇ ਆ ਇਹਨਾਂ ਨੂੰ ਪਬਲਿਕ ਲਾਈਫ ਚੋਂ ਇਹਨਾਂ ਦੀ ਪਾਰਟੀ ਦੇ ਸਾਰੇ ਲੀਡਰਾਂ ਨੂੰ ਰਿਟਾਇਰ ਹੋਣਾ ਚਾਹੀਦਾ ਲੋਕਾਂ ਨੂੰ ਇਹਨਾਂ ਨੂੰ ਦੁਰਘਟਨਾ ਚਾਹੀਦਾ ਇੱਕ ਹੋਰ ਛੋਟਾ ਬ੍ਰੇਕ ਲਊਂਗਾ ਬ੍ਰੇਕ ਤੋਂ ਵਾਪਸ ਆਵਾਂਗੇ ਮਾਮਲਾ ਸਬ ਜੁਡੀਸ਼ ਵੀ ਹੈ ਉਸ ਨੂੰ ਵੀ ਸਾਨੂੰ ਵਿਚਾਰਨਾ ਪਵੇਗਾ ਪਰ ਜਿਸ ਤਰੀਕੇ ਨਾਲ ਇਹ ਸਵਾਲ ਖੜੇ ਹੋ ਰਹੇ ਆ ਇਹ ਸਵਾਲ ਕਿਉਂ ਖੜੇ ਹੋ ਰਹੇ ਆ ਇਹ ਸਵਾਲਾਂ ਦੇ ਪਿੱਛੇ ਇਕੱਲੀ ਸਿਆਸਤ ਹੈ ਕਾਨੂੰਨੀ ਨੁਕਤੇ ਆ ਸਾਨੂੰ ਇਹ ਸਭ ਕੁਝ ਸਮਝਣਾ ਪਵੇਗਾ ਜਾਂ ਅਸੀਂ ਧਰਮ ਨੂੰ ਅੱਗੇ ਰੱਖ ਕੇ ਸਿਆਸਤ ਨੂੰ ਪਿੱਛੇ ਪ੍ਰਚਾਰ ਕੇ ਸਿਆਸਤ ਨੂੰ ਧਰਮ ਦੇ ਜ਼ਰੀਏ ਪੁਸ਼ ਕਰਦੇ ਹੋਏ ਅਸੀਂ ਅੱਗੇ ਵੱਧਦੇ ਪਏ ਹਾਂ ਇਹ ਸਾਰੇ ਸਵਾਲ ਆ ਸਾਡੇ ਅੱਗੇ ਖੜੇ ਆ ਹਾਲਾਂਕਿ ਇਸ ਨੂੰ ਪ੍ਰਭਾਸ਼ਿਤ ਕਿਵੇਂ ਕੀਤਾ ਜਾ ਰਿਹਾ ਧਰਮ ਅਤੇ ਸਿਆਸਤ ਨੂੰ ਇਸ ਨੂੰ ਪ੍ਰਭਾਸ਼ਿਤ ਕਿਵੇਂ ਹੋਣਾ ਚਾਹੀਦਾ ਕਾਨੂੰਨੀ ਨੁਕਤੇ ਕੀ ਹੈ ਗੁਰਦੁਆਰਾ ਐਕਟ ਕੀ ਕਹਿੰਦਾ ਸਿਆਸਤ ਕੀ ਕਹਿੰਦੀ ਹੈ ਸਰਕਾਰਾਂ ਕੀ ਕਹਿੰਦੀਆਂ ਅਤੇ ਉਹ ਸਰਕਾਰਾਂ ਜਿਹੜੀਆਂ ਕੇਂਦਰ 'ਚ ਬੈਠੀਆਂ ਉਹ ਸਮੇਂ ਸਮੇਂ 'ਤੇ ਕੀ ਕਹਿੰਦੇ ਰਹੀਆਂ ਉਹਨਾਂ 'ਤੇ ਵੀ ਸਵਾਲ ਹੈਗੇ ਵਾਪਸ ਆ ਰਹੇ ਅਸੀਂ ਵੱਡਾ ਸਵਾਲ ਇੱਕੋ ਪੁੱਛਣ ਡੀ ਐਸੀ ਐਮ ਚੋਣਾਂ ਦਾ ਵਿਵਾਦ ਨਾਲ ਆਗਾਜ਼ ਹੁੰਦਾ ਸ਼੍ਰੋਮਣੀ ਅਕਾਲੀ ਦਲ ਲਈ ਮਤਲਬ ਕੀ ਹੈ ਮਾਲੀ ਸਾਹਿਬ ਇਸ ਨੂੰ ਜਦੋਂ ਵੀ ਕੋਈ ਮੁੱਦਾ ਉੱਠਦਾ ਮਾਲੀ ਸਾਹਿਬ ਅਸੀਂ ਇੱਕ ਮਿੰਟ ਲਾਉਂਦੇ ਹਾਂ ਇਸ ਨੂੰ ਕਹਿੰਦੇ ਇਹਦੇ ਪਿੱਛੇ ਸਿਆਸਤ ਹੈ ਸਾਡੇ ਵੀ ਮੀਡੀਆ ਵਾਲੇ ਕਹਿੰਦੇ ਸਰ ਅਸੀਂ ਵੀ ਉਹਨਾਂ ਵਿੱਚ ਸ਼ਾਮਿਲ ਹੈ ਇੱਕ ਮਿੰਟ 'ਚ ਅਸੀਂ ਕਹਿੰਦੇ ਇਹਦੇ ਪਿੱਛੇ ਸਿਆਸਤ ਹੈ ਸਰ ਇਹ ਜਿਹੜੀ ਗੱਲ ਤੁਸੀਂ ਕਹਿ ਰਹੇ ਸੀ ਅਤੇ ਖੇੜਾ ਸਾਹਿਬ ਕਹਿ ਰਹੇ ਆ ਇਉਂ ਲੱਗਦਾ ਵੀ ਸਾਰਾ ਮਾਮਲਾ ਕਾਨੂੰਨੀ ਹੈ ਅਤੇ ਉਸ ਕਾਨੂੰਨੀ ਮਾਮਲੇ ਨੂੰ ਸਿਆਸਤ ਦੀ ਚਾਦਰ ਪਹਿਨਾਈ ਜਾ ਰਹੀ ਹੈ ਮਾਲੀ ਸਾਹਿਬ ਬਿਲਕੁਲ ਦੇਖੋ ਜੀ ਹਰ ਇੱਕ ਮਾਮਲਾ ਸਿਆਸੀ ਹੁੰਦਾ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਪਰ ਉਹ ਮਾਮਲਾ ਕਦੇ ਕਾਨੂੰਨ ਦਾ ਹੁੰਦਾ ਹੁਣ ਤਿੰਨ ਖੇਤੀ ਕਾਨੂੰਨ ਆ ਉਹਨਾਂ ਦਾ ਵਿਰੋਧ ਆ ਇਹ ਵੀ ਸਿਆਸੀ ਮਸਲਾ ਸੋ ਇਸ ਕਰਕੇ ਜਦੋਂ ਸਮੱਸਿਆਵਾਂ ਆਉਂਦੀਆਂ ਨੇ ਉਹਨੂੰ ਹਮੇਸ਼ਾ ਸਿਆਸਤ ਹੱਲ ਕਰਦੀ ਆ ਕਿ ਜੇ 15-15 ਸਾਲ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨਹੀਂ ਹੁੰਦੀਆਂ ਉਹ ਵੀ ਸਿਆਸੀ ਗੱਲ ਕਰਕੇ ਹੁੰਦੀ ਆ ਜਦੋਂ ਕਿ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਅਨੁਸਾਰ ਪੰਜਾਬ ਆਪਣਾ ਵੱਖਰਾ ਗੁਰਦੁਆਰਾ ਐਕਟ ਬਣਾ ਸਕਦਾ ਪਰ ਕਿਉਂਕਿ ਸਾਨੂੰ ਲੋੜ ਨਹੀਂ ਹਰਿਆਣੇ ਨੇ ਬਣਾਇਆ ਹੋਇਆ ਉਹ ਹਾਲੇ ਪੈਂਡਿੰਗ ਪਿਆ ਰੱਦ ਨਹੀਂ ਹੋਇਆ ਸੋ ਇਸ ਕਰਕੇ ਜਿਹੜਾ ਕੇਂਦਰ ਦਾ ਦਖਲ ਆ ਉਹ ਦਿੱਲੀ 'ਚ ਉਸ ਤਰ੍ਹਾਂ ਹੈ ਨਹੀਂ ਦਿੱਲੀ ਦੀ ਸਰਕਾਰ ਆ ਜਿਹੜੀ ਉੱਥੇ ਚੋਣਾਂ ਵੀ ਲਗਾਤਾਰ ਹੁੰਦੀਆਂ ਨੇ ਉੱਥੇ ਜਦੋਂ ਕਾਨੂੰਨੀ ਮਸਲੇ ਆਉਂਦੇ ਨੇ ਪਹਿਲਾਂ ਭਾਜਪਾ ਦੀਆਂ ਸਰਕਾਰਾਂ ਹੁੰਦੀਆਂ ਸੀ ਕਾਂਗਰਸ ਦੀਆਂ ਹੁੰਦੀਆਂ ਸੀ ਉਹ ਨਹੀਂ ਪੰਗਾ ਲੈਂਦੇ ਸੀ ਵੀ ਐਵੇਂ ਸਾਨੂੰ ਬਦਨਾਮ ਕਰਨਗੇ ਸਿੱਖ ਵਿਰੋਧੀ ਆ ਜੀ ਪੰਥ ਵਿਰੋਧੀ ਆ ਹੁਣ ਜਦੋਂ ਆਲੇ ਦੁਆਲੇ ਉਹ ਸਾਰੀਆਂ ਗੱਲਾਂ ਫਸ ਗਈਆਂ ਤੁਸੀਂ ਜੇ ਇਹ ਕਹਿ ਰਹੇ ਹੋ ਤੇ ਮੈਨੂੰ ਇਹ ਦੱਸੋ ਸਰ ਆਮ ਆਦਮੀ ਪਾਰਟੀ ਆਪਦੇ ਪੱਧਰ ਤੇ ਸਭ ਕੁਛ ਕਰ ਰਹੀ ਹੈ ਜਾਂ ਉਹਨੂੰ ਕਿਸੇ ਦੀਆਂ ਡਾਇਰੈਕਸ਼ਨ ਹੈ ਸਰ ਅਕਾਲੀ ਦਲ ਤੇ ਕਹਿ ਰਹੇ ਡਾਇਰੈਕਸ਼ਨ ਦੇ ਤਹਿਤ ਕੀਤਾ ਜਾ ਰਿਹਾ ਨਹੀਂ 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 ਜੀ ਜਦੋਂ ਤੁਹਾਡੇ ਕਾਨੂੰਨ ਸਾਹਮਣੇ ਆ ਡਾਇਰੈਕਸ਼ਨ ਹੈਗੀਆਂ ਨੇ ਡਾਇਰੈਕਸ਼ਨ ਸੁਪਰੀਮ ਕੋਰਟ ਨੂੰ ਆ ਜਿਹਨੇ ਹਰਿਆਣੇ ਦਾ ਜਿਹੜਾ ਗੁਰਦੁਆਰਾ ਐਕਟ ਆ ਉਹਨੂੰ ਰੱਦ ਨਹੀਂ ਕੀਤਾ ਰੋਕ ਲਾਈ ਹੋਈ ਆ ਉਹ ਕੇਸ ਨਹੀਂ ਨਿਕਲਣ ਦਿੰਦੇ ਇਹ ਡਾਇਰੈਕਸ਼ਨਾਂ ਹੁੰਦੀਆਂ ਨੇ ਮੈਂ ਇਹ ਨਹੀਂ ਕਹਿੰਦਾ ਪਰ ਜਦੋਂ ਸਾਹਮਣੇ ਫੈਸਲਾ ਹੋ ਜਾਂਦਾ ਕਲੀਅਰ ਕਾਨੂੰਨ ਦੇ ਅਨੁਸਾਰ ਹੁੰਦਾ ਹੁਣ ਇਹਨਾਂ ਨੇ ਉੱਥੇ ਕਿਹੜੀ ਚੋਰ ਮੋਰੀ ਲੱਭੀ ਆ ਇਹ ਲਾਂਘਣ ਜੇ ਅੱਜ ਗਰੇਵਾਲ ਸਾਹਿਬ ਕਹਿੰਦੇ ਆ ਮੈਂ ਇਸ ਗੱਲ ਦੇ ਹੱਕ 'ਚ ਹਾਂ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਸਿਆਸੀ ਆਗੂ ਨਹੀਂ ਆਉਣਾ ਚਾਹੀਦਾ ਪਰ ਇਹਨਾਂ ਦਾ ਅਮਲੇ ਹੁਣ ਤੱਕ ਇਹ ਆ ਪਹਿਲਾਂ ਸ਼੍ਰੋਮਣੀ ਕਮੇਟੀ ਮੈਂਬਰ ਫਿਰ MLA ਤੇ ਫਿਰ ਮੰਤਰੀ ਕਿਉਂਕਿ ਹਾਲਾਤ ਬਦਲ ਗਏ ਮਸਲੇ ਸਾਹਮਣੇ ਆ ਗਏ ਜਦੋਂ ਸ਼੍ਰੋਮਣੀ ਕਮੇਟੀ ਦਾ ਮਾੜਾ ਹੁੰਦਾ
ਨਾ ਜੀ ਸਾਡਾ ਤਾਂ ਕੋਈ ਦਖਲ ਨਹੀਂ ਆਜ਼ਾਦ ਆ ਜਦੋਂ ਕਿ ਚੰਗਾ ਹੁੰਦਾ ਉਦੋਂ ਸਾਡੀ ਆ ਜੀ ਇਸ ਕਰਕੇ ਅਸੂਲੀ ਤੇ ਸਿਧਾਂਤਕ ਪੋਜੀਸ਼ਨਾਂ ਅਪਣਾਉਣੀਆਂ ਪੈਣਗੀਆਂ ਇਹਨਾਂ ਤੋਂ ਬਾਰਾ ਤਿਰ एक मिनट माली साहब ठीक है माली साहब मेरा सवाल वैसे तुहानू शायद पसंद नहीं आऊगा माली साहब टोड़ा साहब के तुम बड़े नेड़े रहे हो टोड़ा साहब वालों ने कदे कोशिश नहीं की कि जिहड़ा वख तरीके नाल पेश किया जाए इस सवाल का जवाब दिता जाए कि श्रोमणी अकाली दल असल में है की है देखो जी टोड़ा साहब ने जिहड़ा दिल्ली गुरुद्वारा एक्ट आ ਉਹਦੇ ਵਿੱਚ ਬੜਾ ਪਰਸਿਊ ਕਰਕੇ ਯਤਨ ਕਰਕੇ ਉਹਨਾਂ ਨੇ ਦੱਸਿਆ ਵੀ ਕਿਹਨਾਂ ਕਿਹਨਾਂ ਨੂੰ ਅਸੀਂ ਮਿਲੇ ਉਦੋਂ ਇੱਥੇ ਬਾਹਰੇ ਰੌਲੇ ਨਹੀਂ ਸੀ ਉਹਦੇ ਵਿੱਚ ਸਿੱਖ ਦੀ ਪਰਿਭਾਸ਼ਾ ਬਦਲਵਾਈ ਉਹਦੇ ਕਰਕੇ ਜਿਹੜੇ ਸ਼੍ਰੋਮਣੀ ਕਮੇਟੀ ਆ ਇਹਦਾ ਮਸਲਾ ਉੱਭਰ ਕੇ ਸਾਹਮਣੇ ਆਇਆ ਇਹਦੇ ਵਿੱਚ ਸਿੱਖ ਦੀ ਪਰਿਭਾਸ਼ਾ ਦਰੁਸਤ ਹੋਈ ਜੋ ਸ਼੍ਰੋਮਣੀ ਕਮੇਟੀ ਦੇ ਕਾਨੂੰਨ ਅਨੁਸਾਰ ਆ ਅੱਜ ਬੀਬੀ ਹਰਸਿਮਰਤ ਕੌਰ ਸ਼੍ਰੋਮਣੀ ਕਮੇਟੀ ਦੀ ਵੋਟ ਨਹੀਂ ਪਾ ਸਕਦੀ ਜਿਹੜਾ ਵੀ ਕੋਈ ਰੋਮਾਂ ਦੀ ਬੇਅਦਬੀ ਕਰਦਾ ਉਹ ਵੋਟ ਨਹੀਂ ਪਾ ਸਕਦਾ ਪਰ ਤੁਸੀਂ ਇਹ ਦੇਖ ਲਓ ਮੈਂ ਸਰ ਸੰਵਿਧਾਨ ਵਾਲਾ ਸਵਾਲ ਕਰ ਰਿਹਾ ਸੀ ਸਰ ਮਾਲੀ ਸਾਹਿਬ ਸੰਵਿਧਾਨ ਦਾ ਸਵਾਲ ਕਰ ਰਿਹਾ ਸੀ ਮੈਂ ਜੀ ਤੁਸੀਂ ਤਾਂ ਕੱਲਾ ਨਹੀਂ ਹਮੇਸ਼ਾ ਟੋੜਾ ਸਾਹਿਬ ਆਲ ਇੰਡੀਆ ਗੁਰਦੁਆਰਾ ਐਕਟ ਦੇ ਹੱਕ 'ਚ ਸੀ ਉਹਨਾਂ ਨੇ ਮੁਹਿੰਮ ਚਲਾਈ ਪਰ ਉਹਨਾਂ ਦੀ ਲੜਾਈ ਸੀ ਜਿਹੜੀ ਫਿਰ ਕਿ ਬਾਦਲ ਦਲ ਦੇ ਅੰਦਰ ਰਹਿ ਕੇ ਹੁੰਦੀ ਸੀ ਨਾ ਉਹ ਉਹਨਾਂ ਇੱਕ ਸੀਮਤ ਲੜਾਈ ਲੜਦੇ ਸੀ ਜਦੋਂ ਰੁਕ ਜਾਂਦੇ ਸੀ ਫਿਰ ਉਹ ਰੁਕ ਜਾਂਦੇ ਸੀ ਠੀਕ ਹੈ ਬਲਵੰਤ ਸਿੰਘ ਖੇੜਾ ਜੀ ਸਰ ਹੁਣ ਤੁਸੀਂ ਇਸ ਮਸਲੇ ਨੂੰ ਕਿਵੇਂ ਦੇਖਦੇ ਹੋ ਖੇੜਾ ਸਾਹਿਬ ਤੁਸੀਂ ਹੁਣ ਕਹਿ ਰਹੇ ਹੋ ਤੁਹਾਡੇ ਕੇਸ ਦੀ ਵੀ ਸੁਣਵਾਈ ਆ ਅੱਗੇ ਮਿਸਟਰ ਫੂਲਕਾ ਜਦੋਂ ਬਿਆਨ ਦਿੰਦੇ ਆ ਉਹ ਕਹਿੰਦੇ ਆ ਕਿ ਅਸੀਂ ਰਾਜਨੀਤੀ ਤੋਂ ਮੁਕਤ ਕਰਨੇ ਆ ਇਹ ਜਿਹੜੀਆਂ ਗੁਰਦੁਆਰਾ ਕਮੇਟੀਆਂ ਹੈਗੀਆਂ ਗੁਰਦੁਆਰਾ ਪ੍ਰਬੰਧਨ ਹੈਗਾ ਉਹ DSCMC ਤੋਂ ਬਾਅਦ SCPC ਦਾ ਜ਼ਿਕਰ ਵੀ ਕਰ ਰਹੇ ਆ ਬਲਵੰਤ ਸਿੰਘ ਜੀ ਮਿੱਤਰੋ ਮੈਂ 26 ਜਨਵਰੀ 1950 ਤੋਂ ਵਿਧਾਨ ਪੜ੍ਹ ਕੇ ਵੇਖ ਲਓ ਔਰ 89 ਨੂੰ ਦਾ ਜਿਹੜਾ ਸਾਰੀਆਂ ਪਾਰਟੀਆਂ ਨੇ ਆਪਣੇ ਹਲਫਨਾਮੇ ਦਿੱਤੇ ਆ ਬਹੁਤਿਆਂ ਨੇ ਝੂਠੇ ਹਲਫਨਾਮੇ ਇਕੱਲੇ ਅਕਾਲੀ ਦਲ ਨੇ ਵੀ ਹੋਰ ਵੀ ਇਹ ਪਾਰਟੀਆਂ ਇਲੈਕਸ਼ਨ ਕਮਿਸ਼ਨ ਨੇ ਸਕਰੂਟਨੀ ਨਹੀਂ ਕੀਤੀ ਤਾਂ ਇਹਨਾਂ ਦਾ ਦਾਅ ਹੁਣ ਤੱਕ ਲੱਗਿਆ ਰਿਹਾ ਮੈਂ ਗਰੇਵਾਲ ਸਾਹਿਬ ਨੂੰ ਦੱਸਾਂ 1917 ਦੇ ਚੋਣਾਂ ਦੇ ਵਿੱਚ 46 ਨੋਮੀਨੇਸ਼ਨਾਂ ਤੇ ਜਦੋਂ ਦਸਤਖਤ ਕਰਨ ਲੱਗੇ ਤੇ ਸੁਖਵੀਰ ਸਿੰਘ ਬਾਦਲ ਕਹਿੰਦਾ ਮੈਂ ਨਹੀਂ ਇੱਥੇ ਦਸਤਖਤ ਕਰਨੇ ਮੇਰੀ ਪਾਰਟੀ ਦੀ ਮਾਨਤਾ ਰੱਦ ਹੋ ਜਾਣੀ ਆ ਇਹ GK ਦੀ ਇੱਕ ਇੰਟਰਵਿਊ ਪ੍ਰਸਾਰਿਤ ਤੁਸੀਂ ਸਾਰਿਆਂ ਨੇ ਸੁਣੇ ਵੀ ਹੋਊਗੀ ਰਿਕਾਰਡਡ ਅੰਦਰੋਂ ਤਾਂ ਇਹ ਹਿੱਲ ਚੁੱਕੇ ਆ ਕਿਉਂਕਿ ਇਹਨਾਂ ਦੀ ਕਹਿਣੀ ਕਰਨੀ ਵਿੱਚ ਫਰਕ ਆ ਇਸੇ ਕਰਕੇ ਮੈਂ ਕਹਿੰਦਾ ਚੰਗਾ ਹੋਵੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਵੀ ਵਰਕਰ ਵੀ ਕਹਿਣੀ ਕਰਨੀ ਆਪਣੀ ਦਰੁਸਤ ਕਰਨ ਤੇ ਜਿਹੜੀ ਕਾਨੂੰਨੀ ਲੜਾਈ ਦੀ ਗੱਲ ਹੈ ਉਹ ਤੇ ਕਾਨੂੰਨ ਮੁਤਾਬਕ ਹੋਣੀ ਆ ਵਿਧਾਨ ਮੁਤਾਬਕ ਹੋਣੀ ਆ ਉਹਦੇ ਵਿੱਚ ਸਾਡੀ ਫਤਿਹ ਵੀ ਹੋਣੀ ਆ ਔਰ ਮਾਨਤਾ ਵੀ ਇਹਨਾਂ ਦੀ ਰੱਦ ਹੋਣੀ ਆ ਔਰ ਪਰਮਾਤਮਾ ਉਮਰ ਲੰਬੀ ਕਰੇ ਪ੍ਰਕਾਸ਼ ਸਿੰਘ ਬਾਦਲ ਹੋਣਾ ਨੂੰ ਲਾਲੂ ਵਾਂਗੂ ਤੇ ਬਟਾਲੇ ਵਾਂਗੂ ਉਹ ਵੀ ਜ਼ਰੂਰ ਜੇਲ੍ਹ ਜਾਣਗੇ ਕਿਉਂਕਿ ਜੱਜ ਨੇ 23 ਸਫ਼ੇ ਦੇ ਆਰਡਰ ਵਿੱਚ ਖਾਸ ਤੌਰ ਤੇ ਲਿਖ ਦਿੱਤਾ ਜਿਹਨੂੰ ਚਾਹੀਦਾ ਆਰਡਰ ਮੇਰੇ ਕੋਲੋਂ ਲੈ ਲਿਓ ਤੇ ਇਹ ਦੋਸ਼ੀ ਆ ਪ੍ਰਾਈਮਾ ਫੇਸੀ ਹਲੇ ਆਰਡਰ ਹੋਣ ਵਾਲੇ ਰਹਿੰਦੇ ਆ ਸਹੀ ਉਮਰ ਉਹਨਾਂ ਦੀ ਲੰਬੀ ਹੋਵੇ ਮਹਾਰਾਜ ਉਹਨਾਂ ਨੇ ਪੰਥ ਦੀ ਸੇਵਾ ਜਿੰਨੀ ਕੀਤੀ ਆ 1970 ਤੋਂ ਲੈ ਕੇ ਹੁਣ ਤਾਈਂ ਉਹ ਲਿਖਣ ਹਿਸਟਰੀ ਲਿਖਣ ਲੱਗੋ ਤਾਂ ਬਹੁਤ ਠੀਕ ਸੁਨਹਿਰੀ ਨਹੀਂ ਕਹਿ ਸਕਦੇ ਉਹ ਠੀਕ ਸਵਾਲ ਚੱਕਿਆ ਹੋਇਆ ਇਹ ਤੁਹਾਡੀ ਪਾਰਟੀ ਦੀ ਮਾਨਤਾ ਤੇ ਵੀ ਸੰਕਟ ਖੜਾ ਤੁਹਾਨੂੰ ਇਸ ਦਾ ਇਲਮ ਹੈਗਾ ਜਾਂ ਤੁਹਾਨੂੰ ਲੱਗਦਾ ਕਿ ਕੋਈ ਗੱਲ ਨਹੀਂ ਇਹ ਤਾਂ ਕੇਸ ਚੱਲਦੇ ਰਹਿੰਦੇ ਆ ਦੇਖੋ ਜੀ ਮੈਂ ਪਹਿਲਾਂ ਵੀ ਇਹ ਗੱਲਾਂ ਕਹੀ ਸੀ ਖੇੜਾ ਸਾਹਿਬ ਮੇਰੇ ਬਜ਼ੁਰਗ ਨੇ ਸਤਿਕਾਰਯੋਗ ਨੇ ਇਹਨਾਂ ਦੀ ਜਿਹੜੀ ਭਾਵਨਾ ਵਾ ਉਹ ਪਹਿਲਾਂ ਹੀ ਮੈਂ ਬਿਆਨ ਕਰਤੀ ਸੀ ਇਹਨਾਂ ਨੇ ਤਾਂ ਬਾਅਦ 'ਚ ਬੋਲੀ ਆ ਕਿ ਬਾਦਲ ਸਾਹਿਬ ਨੂੰ ਅੰਦਰ ਕਰਾਉਣਗੇ ਜਾਂ ਹੋਰਾਂ ਨੂੰ ਅੰਦਰ ਕਰਾਉਣਗੇ ਜੀ ਸਦ ਕੇ ਕਰਾਉਣ ਮੈਂ ਤਾਂ ਉਡੀਕ ਕਰ ਰਿਹਾ ਵੀ ਤੁਹਾਡੀ ਉਮਰ ਲੰਬੀ ਹੋਵੇ ਜਿਹੜੀ ਇਹਨਾਂ ਨੇ ਗੱਲ ਕੀਤੀ ਸੀ ਮੈਂ ਇਹਨਾਂ ਗੱਲਾਂ ਨਾਲ ਤਾਂ ਇਹਨਾਂ ਦਾ ਸਹਿਮਤ ਹਾਂ ਕਿਉਂਕਿ ਕਾਨੂੰਨ ਨੇ ਲੜਾਈ ਲੜਨੀ ਆ ਇਹਨਾਂ ਨੇ ਆਪਣਾ ਜ਼ੋਰ ਲਾਉਣਾ ਉਸ ਕਾਨੂੰਨ ਦੇ ਲਈ ਅਸੀਂ ਆਪਣੀ ਚਾਰਾਚੋਈ ਕਰਨੀ ਆ ਉਹ ਹਰ ਬੰਦੇ ਕੋਲ ਅਧਿਕਾਰ ਆ ਪ੍ਰਕਾਸ਼ ਸਿੰਘ ਬਾਦਲ ਜਾਂ ਸ਼੍ਰੋਮਣੀ ਜਿਹੜੀ ਆ ਅਕਾਲੀ ਦਲ ਆ ਉਹ ਕਿਸੇ ਨਾ ਕਿਸੇ ਢੰਗ ਨਾਲ ਜਿਵੇਂ ਕਹਿੰਦੇ ਹੁੰਦੇ ਆ ਉਹਨੂੰ ਢਾਇਆ ਜਾਵੇ ਪਰ ਹੁਣ ਵੇਖੋ ਮੈਂ ਤਾਂ ਤੁਹਾਨੂੰ ਇਹ ਗੱਲ ਦੱਸਦਾ ਗੱਲ ਜਿਹੜੀ ਜਿੱਥੋਂ ਤੁਰੀ ਸੀ
ਕਾਨੂੰਨ ਜਿਹੜਾ ਵਾ 2010 ਦੇ ਵਿੱਚ ਲਿਆਂਦਾ ਗਿਆ ਉਹ 2010 ਦੇ ਵਿੱਚ ਅਮੈਂਡ ਨਹੀਂ ਕੀਤਾ ਗਿਆ, ਅਮੈਂਡ ਲਿਆਂਦੀ ਗਈ ਪਰ ਲਾਗੂ ਨਹੀਂ ਕੀਤਾ ਗਿਆ ਕਿਉਂਕਿ ਉਦੋਂ ਸਖਾਵਾਂ ਮਾਹੌਲ ਸੀ ਜਿਹੜੀਆਂ ਬੀਜੇਪੀ। ਅੱਜ ਸਭ ਤੋਂ ਵੱਡੀ ਗੱਲ ਹੈ ਕਿ ਮਨਜਿੰਦਰ ਸਿੰਘ ਸਰਸਾ 26 ਤਰੀਕ ਦੇ ਕਾਂਡ ਦੇ ਨਾਲ ਸੰਬੰਧਿਤ ਲੋਕ ਜਿਨ੍ਹਾਂ ਨੂੰ ਬੀਜੇਪੀ ਨੇ ਤੇ ਆਮ ਆਦਮੀ ਪਾਰਟੀ ਨੇ ਸਾਜਿਸ਼ ਤਹਿਤ ਅੰਦਰ ਕਰਾਇਆ, ਸਰਸਾ ਜੀ ਨੇ ਉਹਨਾਂ ਨੂੰ ਉਸ ਲਾਲ ਕਿਲੇ ਸਾਹਮਣੇ ਸਨਮਾਨ ਦਿੱਤਾ। ਚਲੋ ਠੀਕ, ਸਭ ਤੋਂ ਵੱਡੀ ਚੁਣੌਤੀ ਹੈ ਜਿਹੜੀ ਠੀਕ ਹੈ ਗਿਆਸਪੁਰਾ ਜੀ, ਇੱਕ ਮਿੰਟ ਗਰੇਵਾਲ ਸਾਹਿਬ ਸੁਣ ਲਈਏ ਰਾਜ ਕੀਤਾ ਵੱਡੀਆਂ ਪਾਰਟੀਆਂ ਨੇ, ਕਾਂਗਰਸ ਨੇ, ਬੀਜੇਪੀ ਨੇ, ਉਹਨਾਂ ਨੂੰ ਪਬਲਿਕ ਡੋਮੇਨ ਦੇ ਵਿੱਚ ਜਾਣ ਲੱਗਾ ਡਰ ਲੱਗਦਾ ਸੀ ਇਹੋ ਜਿਹੇ ਫੈਸਲੇ ਲੈਣ ਦੇ ਲਈ, ਆਮ ਆਦਮੀ ਪਾਰਟੀ ਨੇ ਇਹ ਫੈਸਲਾ ਕਿਉਂ ਲੈ ਲਿਆ? ਤੁਹਾਨੂੰ ਡਰ ਨਹੀਂ ਲੱਗਦਾ ਜਾਂ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਇਹਦਾ ਫਾਇਦਾ ਹੋਊਗਾ? ਗਿਆਸਪੁਰਾ ਸਾਹਿਬ ਮੈਂ ਬੜਾ ਸਿੱਧਾ ਸਵਾਲ ਕਰ ਰਿਹਾ ਤੁਹਾਨੂੰ। ਆਮ ਆਦਮੀ ਪਾਰਟੀ ਨਾ ਤਾਂ ਧਰਮ ਦੀ ਸਿਆਸਤ ਕਰਦੀ ਹੈ, ਨਾ ਕਿਸੇ ਰਾਜਨੀਤਿਕ ਸਿਆਸਤ ਕਰਦੀ ਹੈ, ਨਾ ਹਿੰਦੂ ਮੁਸਲਮਾਨ ਦੀ ਸਿਆਸਤ ਕਰਦੀ ਹੈ, ਨਾ ਕਿਸੇ ਹੋਰ ਗੱਲ ਦੀ ਸਿਆਸਤ ਕਰਦੀ ਹੈ। ਆਮ ਆਦਮੀ ਪਾਰਟੀ ਕਾਨੂੰਨ ਅਨੁਸਾਰ ਜੋ ਗੱਲ ਵੈਲਿਡ ਹੈ ਉਸ ਅਨੁਸਾਰ ਕੰਮ ਕਰਦੀ ਹੈ। ਬੇਸ਼ੱਕ ਜਿਹੜਾ ਹੈਗਾ ਇਹ ਫੈਸਲਾ ਲੈਣ ਦੇ ਵਿੱਚ ਮੈਂ ਸਮਝਦਾ ਕਿ 4 ਸਾਲ ਦੀ ਦੇਰੀ ਹੋਈ ਹੈ, ਪਰ ਜਦੋਂ ਫੂਲਕਾ ਜੀ ਨੇ, ਮੈਂ ਧੰਨਵਾਦ ਕਰਦਾ ਤੁਹਾਡੇ ਇਸ ਚੈਨਲ ਦੇ ਲਈ ਓਪਨਲੀ, ਫੂਲਕਾ ਜੀ ਨੇ ਇਹ ਗੱਲ ਜਦੋਂ ਧਿਆਨ ਵਿੱਚ ਲਿਆਂਦੀ ਆਮ ਆਦਮੀ ਪਾਰਟੀ ਦੇ, ਤਾਂ ਉਹਨਾਂ ਨੇ ਤੁਰੰਤ ਇਸ ਗੱਲ ਨੂੰ ਜਿਹੜਾ ਹੈਗਾ ਪਿਓਕਸ਼ ਦੇ ਵਿੱਚ ਲੈ ਕੇ ਜਿਹੜਾ ਹੈਗਾ ਇਹਨਾਂ ਦੇ ਖਿਲਾਫ਼ ਜਿਹੜਾ ਹਲਫ਼ਨਾਮਾ ਦਿੱਤਾ। ਪਰ ਮੈਂ ਅੱਜ ਗਰੇਵਾਲ ਸਾਹਿਬ ਨੂੰ ਗੱਲ ਕਹਿਣੀ ਚਾਹਾਂਗਾ ਕਿ ਇਹਨਾਂ ਨੂੰ ਇਹ ਡਿਸਾਈਡ ਕਰ ਲੈਣਾ ਚਾਹੀਦਾ ਕਿ ਇਹਨਾਂ ਦੀ ਪਾਰਟੀ ਧਾਰਮਿਕ ਆ ਕਿ ਰਾਜਨੀਤਿਕ ਆ, ਇਹ ਗੱਲ ਅੱਜ ਡਿਸਾਈਡ ਕਰਨ ਦੀ ਲੋੜ ਹੈ। ਔਰ ਮੈਂ ਇਹਨਾਂ ਨੂੰ ਦੱਸਣਾ ਚਾਹਾਂਗਾ ਕਿ ਜਿਹੜੀ ਦਿੱਲੀ ਦੀ ਪੁਲਿਸ ਹੈ ਉਹ ਆਮ ਆਦਮੀ ਪਾਰਟੀ ਦੇ ਕੰਟਰੋਲ ਵਿੱਚ ਨਹੀਂ ਹੈ। ਠੀਕ ਹੈ ਸਰ, ਗਿਆਸਪੁਰਾ ਜੀ ਉਹ ਬਹਿਸ ਲੰਬੀ ਹੋ ਜਾਣੀ ਆ। ਗਰੇਵਾਲ ਸਾਹਿਬ ਲਾਸਟ ਸਵਾਲ ਸਰ, ਤੁਹਾਡੀ ਪਾਰਟੀ ਸਰ ਵਾਰ ਵਾਰ ਇਹ ਸਵਾਲ ਪੁੱਛਿਆ ਜਾ ਰਿਹਾ, ਧਾਰਮਿਕ ਹੈ ਜਾਂ ਸਿਆਸੀ ਹੈ ਸਰ? ਗਰੇਵਾਲ ਸਾਹਿਬ, ਇੱਕ ਸਿੱਖ ਜਿਹੜਾ ਵਾ ਮਾਦੀ ਤੌਰ ਤੇ ਪਹਿਲਾਂ ਪੈਨਲਿਸਟ ਨੇ ਗੱਲ ਕੀਤੀ ਆ, ਗੁਰੂ ਦੇ ਸਿਧਾਂਤ ਮੁਤਾਬਕ ਪ੍ਰਚਾਰ ਕਰ ਸਕਦਾ, ਗੁਰਦੁਆਰਿਆਂ ਦੇ ਪ੍ਰਬੰਧ ਕਰ ਸਕਦਾ। ਮੈਂ ਇਸ ਗੱਲ ਨਾਲ ਸਹਿਮਤ ਹਾਂ ਕਿ ਜਿਹੜਾ ਬੰਦਾ ਸਿਆਸਤ ਦੇ ਅੰਦਰ ਆ ਉਹਨੂੰ ਛੋੜਨੀ। ਗਰੇਵਾਲ ਸਾਹਿਬ ਮੇਰਾ ਸਵਾਲ ਹੋਰ ਸੀ, ਗਰੇਵਾਲ ਸਾਹਿਬ ਇੱਕ ਮਿੰਟ ਪਲੀਜ਼ ਸਰ। ਗਰੇਵਾਲ ਸਾਹਿਬ ਮੇਰਾ ਸਵਾਲ ਹੋਰ ਸੀਗਾ, ਤੁਹਾਡੀ ਪਾਰਟੀ ਧਾਰਮਿਕ ਹੈ ਜਾਂ ਸਿਆਸੀ ਹੈ ਸਰ? ਕਾਨੂੰਨੀ ਸਵਾਲ ਹੈ ਸਰ ਇਹ। ਦੇਖੋ ਜੀ, ਜਿਹੜਾ ਸਾਡੀ ਪਾਰਟੀ ਧਰਮ ਤੇ, ਜਿਹੜਾ ਸਾਡਾ ਧਰਮ ਆ ਉਹ ਕਹਿੰਦਾ ਧਰਮ ਤੇ ਸਿਆਸਤ ਇਕੱਠੇ ਹੋਣੇ ਚਾਹੀਦੇ ਆ, ਧਰਮ ਦੇ ਅਧੀਨ ਹੋਣੀ ਚਾਹੀਦੀ ਆ। ਸਰ ਮੈਂ ਧਰਮ ਦੇ ਮੁਤਾਬਕ ਨਹੀਂ ਪੁੱਛ ਰਿਹਾ ਸਰ, ਗਰੇਵਾਲ ਸਾਹਿਬ ਧਰਮ ਦੇ ਮੁਤਾਬਕ ਨਹੀਂ ਪੁੱਛ ਰਿਹਾ ਸਰ, ਕਾਨੂੰਨੀ ਨੁਕਤਾ ਪੁੱਛ ਰਿਹਾ ਸਰ, ਕਾਨੂੰਨੀ ਨੁਕਤਾ। ਗਰੇਵਾਲ ਸਾਹਿਬ, ਜਿਹੜਾ ਹਿੰਦੁਸਤਾਨ ਦਾ ਕਾਨੂੰਨ ਇਸ ਗੱਲ ਤੇ ਕੰਮ ਕਰੇਗਾ, ਅਸੀਂ ਉਹਦੀ ਲੜਾਈ ਲੜ ਰਹੇ ਹਾਂ, ਅੱਛਾ, ਗੁਰੂ ਧਾਮਾਂ ਦੀ ਸੇਵਾ ਵਾਸਤੇ ਆਏ ਆ। ਜਿਹੜੀ ਇੱਕ ਗੱਲ ਮੇਰੀ ਲਾਸਟ ਦੇ ਵਿੱਚ ਮੈਂ ਕਹਿ ਦਿਆਂ, ਗਿਆਸਪੁਰਾ ਸਾਹਿਬ ਮੇਰੇ ਮਿੱਤਰ ਨੇ, ਇਹਨਾਂ ਨੇ ਫੂਲਕਾ ਸਾਹਿਬ ਦੀ ਗੱਲ ਕੀਤੀ ਆ, ਨਾ ਕਰਿਆ ਕਰੋ ਫੂਲਕਾ ਸਾਹਿਬ ਦੀ ਗੱਲ, ਨਾ ਕਰਿਆ ਕਰੋ। ਪਿਛਲੇ ਦਿਨਾਂ ਚ ਕਿਸਾਨ ਜਿਹੜੇ ਵਿਚਾਰੇ ਅੰਦਰ ਹੋਏ ਸੀ, ਭਾਰਤੀ ਜਨਤਾ ਪਾਰਟੀ ਨੇ ਕਰਾਇਆ ਸੀ, ਤੁਸੀਂ ਕਿਹਾ ਸਾਡੀ ਪੁਲਿਸ ਨਹੀਂ, ਇਹ ਭਾਰਤੀ ਜਨਤਾ ਪਾਰਟੀ ਦੀ ਪੁਲਿਸ ਸੀ, ਉਹਨੇ ਅੰਦਰ ਕਰਾਇਆ ਸੀ ਫੂਲਕਾ ਸਾਹਿਬ, ਉਹਨਾਂ ਨੇ ਕੇਸ ਲੜਨ ਤੋਂ ਭੱਜੇ ਸੀ। ਬਹੁਤ ਮਾੜੀ ਗੱਲ ਹੈ, ਇਹਨੂੰ ਨਿੰਦਾ ਕਰਨੀ ਚਾਹੀਦੀ ਹੈ। ਗਰੇਵਾਲ ਸਾਹਿਬ ਇੱਕ ਮਿੰਟ ਪਲੀਜ਼, ਗਿਆਸਪੁਰਾ ਜੀ, ਗਰੇਵਾਲ ਸਾਹਿਬ ਫੁਲਕਾ ਸਾਹਿਬ ਵੀ ਸਰ ਕਿਸੇ ਦੇ ਹੱਥਾਂ ਵਿੱਚ ਖੇਡਦੇ ਪਏ ਆ? ਜੀ ਫੁਲਕਾ ਸਾਹਿਬ ਦਾ ਤਾਂ ਪਤਾ ਹੀ ਆ, ਉਹ ਆਏ ਸੀ ਪੰਜਾਬ ਦੇ ਅੰਦਰ ਸਿਆਸਤ ਲੈ ਕੇ, ਸ਼ਾਇਦ ਮੁੱਖ ਮੰਤਰੀ ਬਣ ਜਾਊਗਾ, ਹੁਣ ਮੁੱਖ ਮੰਤਰੀ ਬਣੇ ਨਹੀਂ, ਹੁਣ ਕਿੱਥੇ ਚਲੇ ਗਏ? ਚਲੋ ਚਲੋ ਮਾਨਤਾ ਮਿਲਦੇ ਹੋਏ ਨੋਟੀਫਿਕੇਸ਼ਨ ਵਿੱਚ ਸ਼ਾਮਲ ਕੀਤਾ ਜਾਵੇਗਾ ਜਾਂ ਨਹੀਂ? ਆ ਨੋਟੀਫਿਕੇਸ਼ਨ ਆ ਸਰ, ਆ ਨੋਟੀਫਿਕੇਸ਼ਨ ਹੈ, ਜਿਹੜਾ ਨੋਟੀਫਿਕੇਸ਼ਨ ਹੈ, ਕਾਨੂੰਨ ਹੈ ਜੋ ਮੈਂ ਪੜਿਆ ਉਹਦੇ ਮੁਤਾਬਕ ਇਹ ਗੱਲ ਹੈ ਕਿ ਜਿਹੜੀਆਂ ਪਿਛਲੀਆਂ ਪਾਰਟੀਆਂ ਜਿਹੜੀਆਂ ਦਰਜ ਨੇ, ਜਿਹੜੀਆਂ ਇਲੈਕਸ਼ਨ ਦੇ ਵਿੱਚ ਲੜੀਆਂ ਨੇ, ਜਿਨ੍ਹਾਂ ਕੋਲ 6% ਦੇ ਉੱਤੇ ਵੋਟ ਗਿਣਤੀ ਹੈ, ਉਹਨਾਂ ਨੂੰ ਉਸਰਾ ਲੈਣ ਦਾ ਜਾਵੇ ਗਾਂ। ਜਿਹੜੀਆਂ ਨਹੀਂ, ਜਿਹੜੀਆਂ ਜਿਹਨਾਂ ਨੇ ਸ਼ਾਮਲ ਹੋਣਾ ਉਹ ਧਾਰਮਿਕ ਹੋਣੀਆਂ ਚਾਹੀਦੀਆਂ। ਚਲੋ ਇਹ ਇੰਨਾ ਕੁ ਮੇਰੀ ਜਾਣਕਾਰੀ, ਇਸ ਤੋਂ ਬਾਅਦ ਕੋਈ ਕਾਨੂੰਨ ਕਾਰਵਾਈ ਕਰੇਗਾ
चलो बहुत धन्यवाद गरेवाल साहब तुहाडा, बलवंत सिंह खेड़ा तुहाडा बहुत धन्यवाद, मैं तुहानू वक्त ज्यादा नहीं दे सकियागा, मनिंदर सिंह ग्यासपुरा तुहाडा भी बहुत धन्यवाद, मैं तुहानू भी ज्यादा वक्त नहीं दे सकिया, माली साहब तुहाडा धन्यवाद, तुहानू थोड़ा जिहा वक्त मैं इहनां नाल ज्यादा दित्ता, बहुत धन्यवाद सारयां दा। बहुत सारे चैलेंजस है, कानूनी नुकते है जिहड़े उसनू विचारना पवेगा, बाल्टी मिल गई है, बाल्टी दा चोन निशाना जिहड़ा वह किस हिसाब नाल मिलिया, वह सारे नुकते नूं सानूं समझना पवेगा। पर जिहड़ी डिबेट है, डिबेट का एंगल इत्थों तक आ गया डी एस सी एम सी तो एस सी पी सी तक, एस सी पी सी तो जिहड़ी 100 साल पुरानी पार्टी है श्रोमणी अकाली दल की मानता तक सवाल खड़ा हो गया, तो असी यह सवाल जिहड़ा खड़ा किया सीगा कि श्रोमणी अकाली दल लई यह मतलब है की है, तो श्रोमणी अकाली दल कहिंदा यह सब सियासी साजिश है, आम आदमी पार्टी कांग्रेस ते बीजेपी के हत्थां विच खेड़दी पई है, इस तरीके नाल इल्जाम तराशियां हो रही हैं, तो सच तुहाडे सामने खड़ा होना चाहिए, सच तुहाडे सामने की आएगा सानू नहीं पता, पर कानूनी नुकता यह सवाल पूछ रहा वार वार, धार्मिक दल ते सियासी दल उन्हां नू प्रभाषित करना पवेगा, प्रभाषित किवें करना पवेगा, यह सवाल कचहरियां विच गूंज रहा है, तो जदों यह सवाल फिर गूंजेगा लोगों की कचहरी में, तुहाडी कचहरी में, मैं मुद्दा लैके फिर हाजिर होऊंगा। बहुत धन्यवाद।